गुड मॉर्निंग टू ऑल ऑफ यू। हाँ जी, ऑनलाइन वाले राजे प्लीज कमेंट करके बता दो, आवाज आ रही है सभी को? हाँ ओके, ठीक है राजे। आपके शेड्यूल में आया हुआ था टाइम टेबल में स्टैटिक जीके, है ना? स्टैटिक जीके शुरू कर दें आप। राजे कोई भी पेपर देंदे हो ना, तुसी देखिया होगा हुण, चाहे थोड़ा सब इंस्पेक्टर का पेपर है, चाहे तुसी अगे एक्साइज का देना है, चाहे परसों होया कोऑपरेटिव का, है ना? कि हुण पंजाब ने ना अपना सिलेबस थोड़ा चेंज करता, थोड़ा जा चेंज कर दिता है। अगे की आंदा हुंदा सीगा, अगे मोस्टली जिहड़ी आंदी हुंदी सी चीज, दैट इज पॉलिटी। सब नू पता होगा अगर किसी ने कोई पुराने पेपर देखे हुण, है ना? पॉलिटी, उस तो बाद मॉडर्न हिस्ट्री, ते उस तो बाद फिर आंदी हुंदी सी स्टैटिक जीके या करंट अफेयर्स। हुण उन्हां ने पैटर्न ही चेंज कर दिता। हुण की एक परसों भी पॉलिटी दे सिर्फ 3 क्वेश्चन आया कोऑपरेटिव इंस्पेक्टर दे विच, क्योंकि उन्होंने सिलेबस दे विच मेंशन ही नहीं करी हुई। हुण की मेंशन कर रहे हैं पंजाब जीके, है ना? 14th century ऑनवर्ड्स, मतलब सिख हिस्ट्री होगी, गुरु नानक देव जन्म होया 1469, उत्थों शुरू होगी तुहाडी हिस्ट्री, मतलब पंजाब जी के, है ना? और नाल ही नाल उस तो बाद उन्होंने की दिता है इंडियन नेशनल मूवमेंट, मतलब मॉडर्न हिस्ट्री। 1885 दे विच INC बनी सी, कांग्रेस, जड़ी आजकल चलती नहीं पई, है ना? तो ये चीज होगी। और तीसरी गल, करंट अफेयर्स। बस करंट अफेयर्स उन्होंने विच उन्होंने सारी चीजें ही दे दिया। इकोनॉमिक इशूज भी आ गए, है ना? पोलिटिकल इशूज आ गए। और जिवें इकोनॉमिक इशूज, जड़े जड़ा भी मुद्दा चल रहा सी करंट दा, उनके रिगार्डिंग ही उन्होंने स्टैटिक दे विच क्वेश्चन पूछ ले। ठीक है, जिवें जड़ी मान लो RBI है, और अज रेट्स होंदिया ने, रैपो रेट, रिवर्स रैपो रेट, शायद सुने होएगा तुसी, CRR, और उनके भी क्वेश्चन बढ़िया होया सीगा। ठीक है, पॉलिटी दे विच हुण तुहानू पता है सब नू, CGI नवे बने हुए, नहीं पता तां आपां देख लांगे। ठीक है, पब्लिक अकाउंट कमेटी होंदी है, कैग होंदा है ना? अकाउंट्स कमेट, अकाउंट का मतलब क्यों गया? ऑडिट करन दा काम हो गया, तो वो क्वेश्चन पिया सी उत्थे। तां इन शॉर्ट कहिए तां हुण पंजाब ने अपना पैटर्न थोड़ा जा बदल दिता है, तां तुहानू भी अपना फोकस जिहड़ा करना है तुसी, पंजाब जी के फर्स्ट वन, सेकंड वन मॉडर्न हिस्ट्री, थर्ड वन करंट अफेयर्स, करंट अफेयर्स विद स्टैटिक्स। ठीक है, मान लो कोई यूएनओ दी खबर आ गई कि यूएनओ दी आज मीटिंग किथे हुई है, ऑस्ट्रेलिया हुई है, मान लेने हैं, एग्जांपल ले रहे हैं। ठीक है, और उस तो बाद की होया, उस तो बाद की है कि तुसी यूएनओ बारे सारा कुछ तुहानू ध्यान च होना चाहिए। मान लो कोई नेशनल पार्क नवा बन गया, तुहानू पहले पता होना चाहिए कि उस स्टेट दे विच पहले किन्ने नेशनल पार्क सीगे, हुण किन्ने हो चुके है, फेमस केड़ा हैगा है। ठीक है, ऐसे इस तरह की चीजा किधरों स्टैटिक होर ज्यादा पढ़ने की लोड़ नहीं होंगी, बाकी आप इधर कवर कर लेंगे जो भी है, स्टैटिक भी और करंट अफेयर्स भी। ठीक है, तो फर्स्टली एक मोटिवेशनल थॉट तो अपना लेक्चर शुरू कर दें। हाँ जी, रीड आउट करो। नतीजिया का कद सदा मेहनत की खुराक से निर्भर करता है ना? नतीजा तो ही मिलेगा जे आप मेहनत करेंगे, जिन्नी ज्यादा मेहनत करोगे उन्नी जल्दी लग जाओगे, है ना? और ये आई थिंक बहुत वधिया मौका है अपने सारे वास्ते जॉब लैन दा। आ देखो, इंडियन इकोनॉमी, ये सारे करंट अफेयर्स के टॉपिक सीगे। मेन हुण तुहाडा रह गया पंजाब जी के, और दूसरा हिस्ट्री, और हिस्ट्री दे विच भी केड़ा हैगा, मॉडर्न हिस्ट्री ध्यान रखियो, क्योंकि उन्होंने की किया कितों, इंडियन नेशनल मूवमेंट मतलब 1885 की गल कर रहे हो। पर ये नहीं है कि आप 1885 तो ही पढ़ांगे, आपको पता वास्को डिगामा आया सी 1492 के, आया सी ना, पोर्चुगी सी, पुर्तगाली सी, जिन्हें इंडिया की खोज की सी, पता है थोड़ा? कोई गल नहीं, आप कर लेंगे, कोई इशू नहीं है। ठीक है, तो ये सारे जिवें पॉलिटिकल इशू, साइंस एंड टेक, साइंस एंड टेक्नोलॉजी दे विचों सिर्फ दो दो क्वेश्चन बायो दे सीगे, और एक क्वेश्चन केमिस्ट्री का पाया सी उन्होंने।
ਠੀਕ ਹੈ, ਇੰਡੀਅਨ ਇਕਨੋਮੀ ਦੇ ਵੀ ਜਿਹੜੇ ਕਰੰਟ ਦੇ ਟੌਪਿਕ ਚੱਲ ਰਹੇ ਉਹਦੇ ਵਿੱਚੋਂ ਹੀ ਪਾਇਆ ਸੀਗਾ। ਠੀਕ ਹੈ, ਤਾਂ ਆਪਾਂ ਐਵੇਂ ਹੀ ਪੜ੍ਹੂਗੇ ਸਾਰੇ। ਸਟੈਟਿਕ ਜੀਕੇ ਦੇ ਵਿੱਚ ਆਪਾਂ ਪਹਿਲੇ ਨਾ ਕੁਝ ਇੱਕ ਅੱਜ ਜਸਟ ਆਪਾਂ ਓਵਰਵਿਊ ਲੈਣਾ ਹੈ ਕਿ ਸਟੈਟਿਕ ਜੀਕੇ ਦੇ ਵਿੱਚ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਕਵਰ ਕਰਦੇ। ਪਹਿਲਾ ਕੁਐਸਚਨ ਹੈ ਕਿ 23 ਜਨਵਰੀ ਨੂੰ ਕੀ ਹੁੰਦਾ, ਨੇਤਾ ਜੀ ਸੁਭਾਸ਼ ਚੰਦਰ ਬੋਸ ਦੀ ਕੀ ਹੁੰਦੀ ਹੈ, ਜਯੰਤੀ ਹੁੰਦੀ ਹੈ, ਇਹਨਾਂ ਦੀ ਬਰਥ ਐਨਵਰਸਰੀ ਦਾ ਜਨਮ ਹੋਇਆ ਸੀਗਾ। ਠੀਕ ਹੈ, ਔਰ 2021 ਦੇ ਵਿੱਚ ਪਹਿਲੀ ਵਾਰੀ ਇਹ ਸੈਲੀਬ੍ਰੇਟ ਕੀਤਾ ਗਿਆ, ਕਿੰਦੀ ਗੌਰਮੈਂਟ ਹੈ ਹੁਣ ਕਮੈਂਟ ਕਰਕੇ ਦੱਸੋ, ਆਨਲਾਈਨ ਵਾਲੇ ਵੀ ਔਰ ਆਫਲਾਈਨ ਵਾਲੇ ਵੀ। ਸਭ ਨੂੰ ਪਤਾ ਮੋਦੀ ਦੀ ਗੌਰਮੈਂਟ ਹੈ, ਤਾਂ ਮੋਦੀ ਜੀ ਇੱਕ ਕੰਮ ਹੋਰ ਕਰ ਰਹੇ ਹੈ, ਜਿਹੜਾ ਵੀ ਕੋਈ ਅਨਾਊਂਸ ਕਰਦੇ ਨੇ ਸਾਰੇ ਜਿਹੜੇ ਨਾਮ ਨੇ ਹਿੰਦੀ ਦੇ ਵਿੱਚ ਚੇਂਜ ਕਰ ਰਹੇ ਹੈ, ਹੈ ਨਾ। ਤਾਂ ਜਿਹੜੇ ਨੇਤਾ ਜੀ ਸੁਭਾਸ਼ ਚੰਦਰ ਬੋਸ, ਇਹਨਾਂ ਬਾਰੇ ਕੁਝ ਪਤਾ, ਬੋਸ ਬਾਰੇ, ਆਜ਼ਾਦ ਹਿੰਦ ਫੌਜ ਦੀ ਸਥਾਪਨਾ ਕੀਤੀ ਸੀ ਇਹਨਾਂ ਨੇ। ਠੀਕ ਹੈ, ਨਹੀਂ ਪਤਾ ਤਾਂ ਲਿਖ ਸਕਦੇ ਹੋ। ਨੇਤਾ ਜੀ ਸੁਭਾਸ਼ ਚੰਦਰ ਬੋਸ ਨੇ ਕੀ ਕੀਤਾ ਸੀਗਾ, ਆਜ਼ਾਦ ਹਿੰਦ ਫੌਜ ਦੀ ਸਥਾਪਨਾ ਕੀਤੀ ਸੀ। ਇਹ ਆਪਾਂ ਪੜ੍ਹਾਂਗੇ ਵੀ ਮਾਡਰਨ ਹਿਸਟਰੀ ਦੇ ਵਿੱਚ। ਠੀਕ ਹੈ, ਨੇਤਾ ਜੀ ਸੁਭਾਸ਼ ਚੰਦਰ ਬੋਸ ਨੇ ਕੀ ਕੀਤਾ ਸੀਗਾ, ਆਜ਼ਾਦ ਹਿੰਦ ਫੌਜ ਦੀ ਸਥਾਪਨਾ ਕੀਤੀ ਸੀ। ਠੀਕ ਹੈ ਜੀ, ਔਰ ਇਹਨਾਂ ਦੇ ਜਨਮ ਦਿਨ ਨੂੰ ਮੋਦੀ ਜੀ ਨੇ ਕੀ ਕਹਿਤਾ, ਹੁਣ ਆਪਾਂ ਕਿਸ ਉਪਲਕਸ਼ਯ ਦੇ ਵਿੱਚ ਬਣਾਵਾਂਗੇ, ਕੀ ਨਾਮ ਦੇਤਾ, ਪਰਾਕਰਮ ਦਿਵਸ। ਪਰਾਕਰਮ ਦਿਨ ਦੇ ਆਧਾਰ ਤੇ ਇਹਦਾ ਨਾਮ ਰੱਖਤਾ। ਠੀਕ ਹੈ, ਜਿਸ ਦਿਨ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ ਜਨਮ ਹੋਇਆ ਸੀ। ਜਨਮ ਕਦੋਂ ਹੋਇਆ ਸੀਗਾ, 23 ਜਨਵਰੀ। ਠੀਕ ਹੈ ਜੀ, ਪਹਿਲੀ ਵਾਰੀ ਇਹਨਾਂ ਦੀ ਬਰਥ ਐਨਵਰਸਰੀ ਨੂੰ ਕਿਸੇ ਦਿਵਸ ਦੇ ਵਿੱਚ ਮਨਾਇਆ ਗਿਆ, ਦਿਨ ਦੇ ਤੌਰ ਤੇ ਮਨਾਇਆ ਗਿਆ, ਔਰ ਉਹਦਾ ਨਾਮ ਮੋਦੀ ਗੌਰਮੈਂਟ ਨੇ ਕੀ ਰੱਖਿਆ ਹੈ, ਪਰਾਕਰਮ ਦਿਵਸ। ਠੀਕ ਹੈ, 2021 ਮਤਲਬ ਪਿਛਲੇ ਸਾਲ ਦੀ ਗੱਲ ਹੈ, 2022 ਇਸ ਵਾਰੀ ਫਿਰ ਇਹਨਾਂ ਦੀ ਬਰਥ ਐਨਵਰਸਰੀ ਆਈ। ਠੀਕ ਹੈ, ਇਸ ਵਾਰੀ ਜਿਹੜੀ ਇਹਨਾਂ ਦੀ ਬਰਥ ਐਨਵਰਸਰੀ ਸੀ ਉਹ ਰਾਜੇ 125ਵੀਂ ਬਰਥ ਐਨਵਰਸਰੀ ਸੀਗੀ। ਠੀਕ ਹੈ, 125th, 125 ਸਾਲ ਹੋ ਗਏ ਸੀਗੇ, ਭਾਵੇਂ ਉਹ ਮਰ ਗਏ ਨੇ ਪਰ ਜਨਮ ਨੂੰ 125 ਸਾਲ ਹੋ ਗਏ ਸੀਗੇ। ਇਸ ਉਪਲਕਸ਼ਯ ਦੇ ਵਿੱਚ ਅਗੇਨ ਮੋਦੀ ਗੌਰਮੈਂਟ ਨੇ, ਮੋਦੀ ਜੀ ਨੇ ਕੀ ਕਿਹਾ ਕਿ ਇਹਨਾਂ ਦਾ ਸਟੈਚੂ ਬਣੇਗਾ, ਕਿੱਥੇ ਬਣੇਗਾ, ਇੰਡੀਆ ਗੇਟ। ਕਿੱਥੇ ਹੈਗਾ ਇੰਡੀਆ ਗੇਟ, ਦਿੱਲੀ। ਦਿੱਲੀ ਦੇ ਵਿੱਚ ਕੀ ਹੈ ਜਿਹੜਾ ਇੰਡੀਆ ਗੇਟ ਹੈ, ਆ ਰਿਹਾ ਇੰਡੀਆ ਗੇਟ, ਉਹਦੇ ਮਿਡਲ ਦੇ ਵਿੱਚ ਕਿਹਦਾ ਸਟੈਚੂ ਬਣਾਇਆ ਜਾਏਗਾ, ਬੋਸ ਜੀ ਦਾ। ਕਿਉਂ, ਕਿਉਂਕਿ ਇਹਨਾਂ ਦੀ ਐਨਵਰਸਰੀ ਨੂੰ ਅੱਜ ਕਿੰਨੇ ਸਾਲ ਹੋ ਗਏ, 125 ਸਾਲ, ਔਰ ਦੂਜੀ ਵਾਰੀ ਆਪਾਂ ਮਨਾਇਆ ਇਹਨਾਂ ਦੀ ਬਰਥ ਐਨਵਰਸਰੀ, ਮਤਲਬ ਦੂਜਾ ਪਰਾਕਰਮ ਦਿਵਸ ਸੀਗਾ। ਕਲੀਅਰ ਹੈ ਜੀ, ਚਲੀਏ ਅੱਗੇ। ਲਿਖਣਾ ਤਾਂ ਲਿਖ ਸਕਦੇ ਹੋ, ਔਰ ਆਨਲਾਈਨ ਵਾਲੇ ਰਾਜੀ ਕਮੈਂਟ ਕਰਕੇ ਦੱਸੋ ਤੁਹਾਡਾ ਵੀ ਹੋ ਗਿਆ, ਕੋਈ ਡਾਊਟ ਹੈ ਦੱਸ ਦਿਓ, ਫਿਰ ਅੱਗੇ ਚਲੀਏ। ਤਾਂ ਦੇਖੋ ਰਾਜੇ, ਸਟੈਟਿਕ ਦਾ ਕੁਐਸਚਨ ਆ ਸੀਗਾ, ਆਪਾਂ ਵਿੱਚ ਕਰੰਟ ਵੀ ਕਵਰ ਕਰ ਲਿਆ, ਹੈ ਨਾ, ਆਪਾਂ ਐਵੇਂ ਹੀ ਪੜਾਂਗੇ। ਓਕੇ, ਠੀਕ ਹੈ ਰਾਜੇ। ਨੈਕਸਟ ਇੱਕ ਹੋਰ ਰਾਜੇ, ਆਪਾਂ ਅੱਜ ਟ੍ਰੇਲਰ ਦੇਖ ਰਹੇ ਹਾਂ, ਮੂਵੀ ਥੱਲੇ ਜਾ ਰਹੀ ਹੈ, ਬਾਕੀ ਹੈ। ਠੀਕ ਹੈ, ਤੁਹਾਨੂੰ ਮਤਲਬ ਇੱਕ ਜਸਟ ਇੰਟਰੋ ਦੇਣੀ ਹੈ ਕਿ ਸਟੈਟਿਕ ਜੀਕੇ ਆਪਾਂ ਕਿਵੇਂ ਪੜਾਂਗੇ। ਠੀਕ ਹੈ, ਔਰ ਸਟੈਟਿਕ ਜੀਕੇ ਕਿਧਰੋਂ ਕਿਧਰੋਂ ਕੁਐਸਚਨ ਚੱਕ ਕੇ ਆਪਾਂ ਕਿਹੜੇ ਕਿਹੜੇ ਟੌਪਿਕ ਕਵਰ ਕਰਨੇ ਹੈ। ਤਾਂ ਪਹਿਲੇ ਆਪਾਂ ਇੱਕ ਦੋ ਡੇਜ਼ ਦੇਖਦੇ ਹਾਂ ਜਿਹੜੇ ਇੰਪੋਰਟੈਂਟ ਹੈ। 4 ਫਰਵਰੀ ਨੂੰ ਕਿਹੜਾ ਦਿਨ ਹੁੰਦਾ ਹੈ, ਵਰਲਡ ਕੈਂਸਰ ਡੇ। ਔਰ ਇਹਦਾ ਰਾਜੇ ਥੀਮ ਯਾਦ ਰੱਖਿਓ, ਇਹ 3 ਸਾਲਾਂ ਦਾ ਇੱਕੋ ਹੀ ਥੀਮ ਹੈ ਤਾਂ ਕਹਿ ਰਹੀ ਹੈ। ਠੀਕ ਹੈ, ਪਹਿਲੇ ਵੀ 2019, 2020 ਤੇ 2021 ਤਿੰਨੋਂ ਦਾ ਇੱਕੋ ਹੀ ਥੀਮ ਸੀਗਾ, ਆਈ ਐਮ ਐਂਡ ਆਈ ਵਿਲ। ਪਰ ਹੁਣ 21 ਤਾਂ ਟੱਪ ਚੁੱਕਿਆ, ਆਪਾਂ 22 ਦੇ ਵਿੱਚ ਆ, ਹੈ ਨਾ, ਤਾਂ ਇਹਨੂੰ ਤੁਸੀਂ ਸਕਿੱਪ ਕਰਨਾ ਕਰ ਸਕਦੇ ਹੋ, ਮਤਲਬ ਛੱਡਣਾ ਛੱਡ ਸਕਦੇ ਹੋ। ਠੀਕ ਹੈ, ਜਿਹੜਾ ਹੁਣ ਵਾਲਾ ਥੀਮ ਹੈ ਆਹ ਵਾਲਾ, ਕਲੋਜ਼ ਦਾ ਕੇਅਰ ਗੈਪ, ਰਾਜੇ ਇਹਨੂੰ ਇੰਗਲਿਸ਼ ਵਿੱਚ ਹੀ ਲਿਖਿਓ, ਕਲੋਜ਼ ਦਾ ਕੇਅਰ ਗੈਪ। ਜਿਹੜੇ ਮਤਲਬ ਕੈਂਸਰ ਵਾਲੇ ਪੇਸ਼ੈਂਟ ਨੇ ਉਹਨਾਂ ਦੀ ਕੇਅਰ ਕਰਨੀ ਚਾਹੀਦੀ ਹੈ, ਬਸ ਇੰਨਾ ਕੁ ਧਿਆਨ ਰੱਖਿਆ ਜੀ। ਠੀਕ ਹੈ, ਐਵੇਂ ਯਾਦ ਰੱਖਿਓ ਆਪਣੇ ਮਾਇੰਡ ਦੇ ਵਿੱਚ, ਜਿਹੜੇ ਕੈਂਸਰ ਵਾਲੇ ਪੇਸ਼ੈਂਟ ਨੇ ਉਹ ਡੈਥ ਦੇ ਕਲੋਜ਼ ਹੁੰਦੇ ਨੇ, ਤਾਂ ਉਹਨਾਂ ਦੀ ਕੇਅਰ ਕਰੋ, ਬਸ ਐਵੇਂ ਥੋੜਾ ਧਿਆਨ ਰੱਖਿਓ। ਠੀਕ ਹੈ,
ਹੁਣ ਜਿਹੜਾ ਇਹ ਵਾਲਾ ਥੀਮ ਹੈ ਰਾਜੇ, ਇਹ ਅਗੇਨ 3 ਸਾਲਾਂ ਵਾਸਤੇ ਬਣਾਇਆ ਗਿਆ ਹੈ, 2022, 2023 ਔਰ 2024। ਤਾਂ ਮਤਲਬ 24 ਤੱਕ ਇਹ ਥੀਮ ਬਦਲਣਾ ਨਹੀਂ, ਤਾਂ ਆਪਾਂ ਨੂੰ ਯਾਦ ਰੱਖਣਾ। ਹੋ ਸਕਦਾ ਤੁਹਾਨੂੰ ਕਿਸੇ ਵੀ ਪੇਪਰ ਦੇ ਵਿੱਚ ਪੁੱਛਿਆ ਜਾਵੇ, ਠੀਕ ਹੈ, ਪੁੱਛ ਸਕਦੇ ਹੋ, ਕਿਉਂਕਿ 3 ਸਾਲ ਇੱਕੋ ਹੀ ਰਹਿਣਾ, ਪਹਿਲੇ ਵੀ 3 ਸਾਲ ਇੱਕੋ ਹੀ ਰਿਹਾ, ਹੁਣ ਵੀ 3 ਸਾਲ ਇੱਕੋ ਹੀ ਰਹਿਣਾ। ਦੋਨੋਂ ਡੇਜ਼ ਕਲੀਅਰ ਹੋ ਗਏ। 23 ਤਰੀਕ ਨੂੰ ਕਿਹੜਾ ਡੇ ਆਪਾਂ ਮਨਾਇਆ ਸੀਗਾ? ਪਰਾਕ੍ਰਮ ਦਿਵਸ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਆਪਾਂ ਕਿਹੜਾ ਕੀਤਾ? 4 ਫਰਵਰੀ ਨੂੰ ਕਿਹੜਾ ਹੁੰਦਾ? ਵਰਲਡ ਕੈਂਸਰ ਡੇ। ਔਰ ਇਸ ਵਾਰ ਦਾ ਥੀਮ ਕੀ ਸੀਗਾ? ਕਲੋਜ਼ ਦਾ ਕੇਅਰ ਗੈਪ, ਠੀਕ ਹੈ ਜੀ। ਨੈਕਸਟ ਰਾਜੇ ਆਪਾਂ ਇਹ ਕੁਛ ਕਰਦੇ ਆ, ਆਪਾਂ ਨੂੰ ਕੀ ਕੁਸ਼ਚਨ ਆਇਆ ਹੈ, ਉਹ ਕਾਫੀ ਵਾਰ ਇਹ ਕੁਸ਼ਚਨ ਪੁੱਛਿਆ ਹੋਇਆ ਹੈ ਕਿ ਜਿਹੜਾ ਆਪਣਾ ਭਾਰਤ ਹੈ, ਪਹਿਲੇ ਤਾਂ ਇਹ ਦੱਸੋ ਤੁਹਾਨੂੰ ਪਤਾ ਕਿ ਕੋਸਟਲ ਬਾਉਂਡਰੀ ਕੀ ਹੁੰਦੀ ਹੈ? ਇੱਥੇ ਲਿਖਿਆ ਹੈ ਵਿਚ ਸਟੇਟ ਹੈਜ਼ ਦਾ ਲੌਂਗੈਸਟ ਕੋਸਟਲ ਲਾਈਨ ਇਨ ਇੰਡੀਆ। ਕੋਸਟ ਮਤਲਬ ਹੁੰਦਾ ਤੱਟ। ਤਾਂ ਇਹਦਾ ਕੀ ਕੁਸ਼ਚਨ ਬਣਿਆ ਕਿ ਭਾਰਤ ਦੀ ਇਹ ਜੀ ਕਿਹੜੀ ਸਟੇਟ ਹੈ ਇਹਨਾਂ ਵਿੱਚੋਂ ਜਿਹੜੀ ਸਮੁੰਦਰ ਦੇ ਨਾਲ ਸਭ ਤੋਂ ਜ਼ਿਆਦਾ ਬਾਉਂਡਰੀ ਸ਼ੇਅਰ ਕਰਦੀ ਹੈ, ਠੀਕ ਹੈ। ਇਹ ਕੁਸ਼ਚਨ ਬਹੁਤ ਵਾਰ ਆਇਆ ਹੋਇਆ ਕਿ ਭਾਰਤ ਦੀ ਇਹ ਜੀ ਕਿਹੜੀ ਸਟੇਟ ਹੈ ਜਿਹੜੇ ਸਮੁੰਦਰ ਦੇ ਨਾਲ ਤੱਟਵਰਤੀ ਰੇਖਾ ਸਭ ਤੋਂ ਜ਼ਿਆਦਾ ਸ਼ੇਅਰ ਕਰਦੀ ਹੈ। ਤਾਂ ਆਪਾਂ ਸਾਰੀਆਂ ਹੀ ਯਾਦ ਕਰ ਲਾਂਗੇ। ਪਹਿਲੇ ਤੁਸੀਂ ਆਹ ਲਿਖ ਲਓ ਕਿੰਨੀਆਂ ਤੱਟਵਰਤੀ ਬਾਉਂਡਰੀਜ਼ ਹੈਗੀਆਂ ਨੇ। ਦੇਖੋ ਰਾਜੇ ਇੱਥੋਂ ਸ਼ੁਰੂ ਕਰੋ, 1, 2, 3, 4, 5, 6, 7, 8, ਔਰ 9। ਤਾਂ ਪਹਿਲਾ ਕੁਸ਼ਚਨ ਆਪਾਂ ਇਹ ਲਿਖਦੇ ਹਾਂ ਕਿ ਜਿਹੜਾ ਆਪਣਾ ਭਾਰਤ ਹੈ ਉਹ ਕਿੰਨੀਆਂ ਸਟੇਟਸ ਨਾਲ ਬਾਉਂਡਰੀ ਸ਼ੇਅਰ ਕਰਦਾ ਹੈ? 9। ਕਿੰਨੇ ਰਾਜਿਆਂ ਦੇ ਨਾਲ ਤੱਟਵਰਤੀ ਰੇਖਾ ਸ਼ੇਅਰ ਕਰਦਾ ਹੈ, ਮਤਲਬ ਸਮੁੰਦਰ ਨਾਲ ਲੱਗਦਾ ਪਿਆ, ਉਹ ਕਿੰਨੀਆਂ ਸਟੇਟਸ ਹੈਗੀਆਂ ਨੇ? 9। ਟੋਟਲ ਕਿੰਨੀਆਂ ਨੇ? 9। ਐਂਡ ਔਰ ਇੱਕ ਟ੍ਰਿਕ ਲਿਖੋ, ਆਪਾਂ ਟ੍ਰਿਕ ਦੇ ਨਾਲ ਹੀ ਕੁਸ਼ਚਨ ਕਰਾਂਗੇ, ਮੈਨੂੰ ਪਤਾ ਐਵੇਂ 9 ਸਟੇਟਸ ਯਾਦ ਨਹੀਂ ਹੋਣੀਆਂ, ਹੈ ਨਾ। ਸੁਬਹੇ ਸੁਬਹੇ ਤਾਂ ਆਪਾਂ ਕੀ ਕਰਦੇ ਹਾਂ? ਗੁੱਡ ਮਾਰਨਿੰਗ, ਹੈ ਨਾ, ਗੁੱਡ ਮਾਰਨਿੰਗ। ਅੱਗੋਂ ਕਹਿੰਦਾ ਜੀ ਕੇ, ਪਹਿਲਾ ਲੈਕਚਰ ਕਿੰਦਾ ਸੀਗਾ? ਜੀ ਕੇ। ਤੁਹਾਡਾ ਦੋਸਤ ਪੁੱਛ ਰਿਹਾ ਗੁੱਡ ਮਾਰਨਿੰਗ ਅੱਜ ਪਹਿਲਾ ਲੈਕਚਰ ਕਿੰਦਾ, ਤੁਸੀਂ ਕਿਹਾ ਜੀ ਕੇ। ਅੱਗੋਂ ਕਹਿੰਦਾ ਕੀ, ਤੁਸੀਂ ਕਿਹਾ ਯਾਰ ਜੀ ਕੇ ਦਾ ਲੈਕਚਰ ਹੈ, ਕੀ ਕਰ ਰਹੇ ਹੈ, ਠੀਕ ਹੈ। ਉਹ ਕਹਿੰਦਾ ਯਾਰ ਜੀ ਕੇ ਤਾਂ ਬੜੀ ਔਖੀ, ਬਹੁਤ ਔਖੀ, ਯਾਦ ਹੀ ਨਹੀਂ ਹੁੰਦੀ। ਉਹ ਕਹਿੰਦਾ ਭਰਾਵਾ ਜੀ ਕੇ ਤਾਂ ਉਵੇਂ ਪੜ੍ਹਨੀ ਪਊ ਜਿਵੇਂ ਹੈਗੀ ਹੈ। ਗੁੱਡ ਮਾਰਨਿੰਗ, ਜੀ ਕੇ ਤਾਂ ਉਵੇਂ ਪੜ੍ਹਨੀ ਪਊ। ਜੀ ਤੋਂ ਕੀ ਆ ਗਿਆ? ਗੁਜਰਾਤ। ਮਾਰਨਿੰਗ ਐਮ ਤੋਂ ਕੀ ਆ ਗਿਆ? ਜੀ ਕੇ। ਜੀ ਤੋਂ ਕੀ ਆ ਗਿਆ? ਫਿਰ ਕੇ ਤੋਂ ਕੀ ਆ ਗਿਆ? ਉਹਨੇ ਕਿਹਾ ਕੀ, ਫਿਰ ਕੇ ਤੋਂ ਕੀ ਆ ਗਿਆ? ਤੁਸੀਂ ਕਿਹਾ ਜੀ ਕੇ ਤਾਂ ਉਵੇਂ ਪੜ੍ਹਨੀ ਪਊਗੀ ਭਰਾਵਾ, ਠੀਕ ਹੈ। ਐਵੇਂ ਟ੍ਰਿਕਸ ਬਣਾ ਬਣੂ ਲੈਂਦੇ ਹਾਂ, ਪਰ ਪੜ੍ਹਨੀ ਤਾਂ ਪੈਣੀ ਹੈ, ਹੈ ਨਾ। ਤਾਂ ਤੋਂ ਟੀ ਤੋਂ ਕੀ ਆ ਗਿਆ? ਏ ਤੋਂ ਉਵੇਂ, ਓ ਤੋਂ ਤੇ ਡਬਲਯੂ ਤੋਂ, ਹੁਣ ਤਾਂ ਨੀ ਭੁੱਲਦੇ 9 ਦੀਆਂ 9 ਸਟੇਟ। ਗੁੱਡ ਮਾਰਨਿੰਗ, ਜੀ ਕੇ ਤਾਂ ਉਵੇਂ ਪੜ੍ਹਨੀ ਪਊ, ਠੀਕ ਹੈ। ਤਾਂ ਆਪਾਂ 9 ਕਿਉਂ ਕੀਤੀਆਂ ਨੇ ਰਾਜੇ? ਹੋ ਸਕਦਾ ਤੁਹਾਨੂੰ ਸਬ ਇੰਸਪੈਕਟਰ ਦੇ ਵਿੱਚ ਓਡ ਵਨ ਆਊਟ ਦੇ ਵਿੱਚ ਕੁਸ਼ਚਨ ਪੁੱਛ ਲਵੇ, ਦੱਸੋ ਇਹਨਾਂ ਦੇ ਵਿੱਚੋਂ ਕਿਹੜਾ ਰਾਜ ਹੈਗਾ ਜਿਹੜਾ ਭਾਰਤ ਨਾਲ ਤੱਟਵਰਤੀ ਰੇਖਾ ਸ਼ੇਅਰ ਕਰਦਾ ਜਾਂ ਨਹੀਂ ਕਰਦਾ। ਤਾਂ ਅਗਰ ਤੁਹਾਨੂੰ 9 ਦੀਆਂ 9 ਪਤਾ ਹੋਣਗੀਆਂ ਤਾਂ ਹੀ ਸਕਿੱਪ ਕਰੋਗੇ ਨਾ। ਤਾਂ ਤੁਸੀਂ ਇਹ ਟ੍ਰਿਕ ਯਾਦ ਰੱਖਿਓ, ਯਾਦ ਹੋ ਗਈ ਹੋਊਗੀ ਆਈ ਥਿੰਕ, ਹੈ ਨਾ। ਗੁੱਡ ਮਾਰਨਿੰਗ ਜੀ ਕੇ ਤਾਂ ਉਵੇਂ ਪੜ੍ਹਨੀ ਪਊ। ਔਰ ਇਹਦੇ ਚ ਆਪਾਂ ਨੇ ਇੱਕ ਹੋਰ ਫਾਇਦਾ ਹੈ ਟ੍ਰਿਕ ਦਾ, ਅਗਰ ਤੁਹਾਨੂੰ ਪੁੱਛੇ ਸਭ ਤੋਂ ਲੌਂਗ ਹੈ, ਸਭ ਤੋਂ ਲੰਬੀ ਬਾਉਂਡਰੀ ਕਿੰਦੀ ਹੈ, ਤਾਂ ਪਹਿਲੇ ਦੀ ਗੁਜਰਾਤ ਦੀ। ਸਭ ਤੋਂ ਛੋਟੀ ਬਾਉਂਡਰੀ ਪੁੱਛ ਲਈ, ਸਭ ਤੋਂ ਲਾਸਟ ਦੀ ਹੈ ਵੈਸਟ ਬੰਗਾਲ ਦੀ। ਆਪਾਂ ਟ੍ਰਿਕ ਹੀ ਉਵੇਂ ਬਣਾਈਏ, ਵਿੱਚ ਵਿਚਾਰੇ ਚੇਂਜ ਨੇ, ਆਈ ਨਾ ਹੋਵੇ ਤੁਸੀਂ ਕੋਈ ਦੂਜੇ ਨੰਬਰ ਤੇ ਮਹਾਰਾਸ਼ਟਰ ਕਰਦਾ ਤਾਂ ਉਵੇਂ ਨਹੀਂ ਹੈਗਾ। ਆਪਾਂ ਪਹਿਲੀ, ਕਿਉਂਕਿ ਆਪਾਂ ਨੂੰ ਲੌਂਗੈਸਟ ਸ਼ੋਰਟੈਸਟ ਹੀ ਪੁੱਛਦਾ, ਤਾਂ ਆਪਾਂ ਉਹਦੀ ਟ੍ਰਿਕ ਉਵੇਂ ਬਣਾਤੀ, ਠੀਕ ਹੈ। ਪਹਿਲਾ ਵਾਲਾ ਲੌਂਗੈਸਟ ਹੈ, ਪਹਿਲੇ ਨੰਬਰ ਤੇ ਹੈ ਤਾਂ ਵੱਡਾ ਹੋਊਗਾ, ਲਾਸਟ ਤੇ ਛੋਟਾ ਹੋਊਗਾ ਤਾਂ ਛੋਟੀ ਹੈ ਬਾਉਂਡਰੀ। ਕਲੀਅਰ ਹੋ ਗਿਆ? ਗੁੱਡ ਮਾਰਨਿੰਗ ਜੀ ਕੇ ਤਾਂ ਉਵੇਂ ਪੜ੍ਹਨੀ। ਅਗਰ ਮੰਨ ਲਓ ਇਹ ਰਾਜੇ ਥੋੜੇ ਸਾਲ ਪਹਿਲੇ ਹੀ ਚੇਂਜ ਹੋਈ ਹੈ ਇਹ ਚੀਜ਼,
अगर इस तो पहले की गल करा तो एट प्रेजेंट ये 156 किलोमीटर की बाउंड्री शेयर करता है, सॉरी 157 किलोमीटर की, हाँ जी, और जो अपना गोवा है 160 किलोमीटर करता है। तो अगर तुहानू वैसट बंगाल ऑप्शन दे विच, पछम बंगाल ऑप्शन दे विच नहीं है तो आप की मार्क करके आवांगे? कुछ एक साल पहले गोवा ही सीगा शॉर्टेस्ट, ठीक है, और कुछ एक विच होया वो मैं दस ज्यादा लंबी डिटेल नहीं दूंगी। तो एट प्रेजेंट वैसट बंगाल है, तो हो सकता है कोई पुराना पेपर चक ले हो, पंजाब का कोई दीन माण तो है नहीं, है ना, तो उत्थे तुहानू वैसट बंगाल ऑप्शन ही ना मिले। तो अगर वैसट बंगाल ऑप्शन नहीं मिलेगी फिर आप कितने जावांगे? गोवा। क्लियर हो गया तीसरा क्वेश्चन भी तुहाडा? ओके, इत्थे एक चीज होर नोट डाउन कर लियो, अगर तुहानू पुछिया तो इंडिया का पुछिया सी, अगर तुहानू संसार का पुछे, संसार दे विच एफ जी केड़ी कंट्री है, केड़ा देश है जिहड़ा सब तो लंबी तटवर्ती रेखा शेयर करता है, तो याद रखियो बहुत बार क्वेश्चन आ चुके हैं, दैट इज कैनेडा। ठीक है, कनेडा जिहड़ा हैगा सब तो ज्यादा तटवर्ती रेखा शेयर करता है, एक क्वेश्चन बहुत बार पंजाब पूछ चुके हैं अपने पुराने पेपरां दे विच। सब दा ड्रीम है कैनेडा जान दा, है ना, फाजिलका वाले तो बथेरे गए चले हुण तां ओही। हाँ जी, ऑनलाइन वाले राजे प्लीज कमेंट करके दसो, अब तक हो गया था, आगे चलिए। श्रवण जी प्लीज कमेंट करके दसो। ओके ठीक है राजे, हाँ जी, हाँ अपन भी क्लियर है तीनों चीजा स्लाइड्स। चलिए अगे, ट्रिक याद कर लो की सीगी। हाँ, गुड मॉर्निंग जी के था ओवे पढ़नी पो, ठीक है जी। नेक्स्ट को स्टैटिक दी चीज है, वो कहता फर्स्ट फील्ड मार्शल कोड सीगा, भारत दा पहला फील्ड मार्शल कौन सीगा, तो वो कौन है राजे? इन्ना वड्डा नाम याद रखन दी लोड़ नहीं है, एनु भी आपा ट्रिक दे नाल करदे आ, आपा थोड़ा जिहा अंग्रेजी जिहड़ी अपनी हैगी ना आपा उधर चलदे आ। फील्ड दा मतलब हुंदा खेत, जमीन, अज दे टाइम ते जिंदे कोल जमीन है शाही बंदे ने, ਇੱਥੇ ਕੀ ਲਿਖਿਆ ਹੋਇਆ? ਬਸ ਇੱਥੇ ਇੱਕ ਵਰਡ ਆਪਾਂ ਨੂੰ ਮਿਲ ਗਿਆ ਫੀਲਡ, ਔਰ ਇੱਥੇ ਆਪਾਂ ਨੂੰ ਇੱਕ ਵਰਡ ਮਿਲ ਗਿਆ ਸ਼ਾਹ। ਪੇਪਰ 'ਚ ਆਪਾਂ ਨੂੰ ਆਪਸ਼ਨ ਆਉਣੀਆਂ ਨੇ, ਤੇ ਜਿਹਦੇ ਕੋਲ ਫੀਲਡ ਨੇ ਉਹ ਸ਼ਾਹੀ ਬੰਦਾ ਹੈ, ਸ਼ਾਹ। ਐਸ ਕੇ ਐਫ ਜੇ ਜੋ ਮਰਜ਼ੀ ਲਿਖਿਆ ਹੋਵੇ ਅੱਗੇ ਆਪਾਂ ਨੂੰ ਮਾਨਕ ਸ਼ਾਹ ਮਿਲ ਗਿਆ, ਮਤਲਬ ਸ਼ਾਹ ਮਿਲ ਗਿਆ ਤਾਂ ਆਪਣਾ ਆਂਸਰ ਹੈ। ਕਲੀਅਰ ਹੈ? ਫਸਟ ਫੀਲਡ ਮਾਰਸ਼ਲ ਕੌਣ ਸੀਗੇ ਤਾਂ ਆਂਸਰ ਕੀ ਆਏਗਾ? जनरल एस एच एफ जे जो भी है मानक शाह तुसी याद रखना है बस, ठीक है, क्लियर है, लिख लो इन क्वेश्चंस नू, फिर आप आगे चलिए। ये भी अपने स्टैटिक दा पार्ट बंदा रहा जी, फर्स्ट इन द वर्ल्ड, फर्स्ट इन इंडिया कौन सीगा, ठीक है, आप पहले डिस्कस कर चुके कि आज जस्ट आप ओवरव्यू ले रहे हैं, तो मैं हर फील्ड दे विच एक दो टॉपिक चके है, ठीक है, एक दो क्वेश्चन चके है। चलिए आगे, ओके, हाईएस्ट माउंटेन पीक, भारत की सब तो उच्ची चोटी का नाम की है? कंचनजंगा। भारत की सब तो उच्ची चोटी का नाम की है? कंचनजंगा। और कंचनजंगा कित्थे हैगी है? सिक्किम। याद रखियो कंचनजंगा कित्थे हैगी है? सिक्किम। वो कहिंदा सिक्के नू जंग लग गया, सही है, सिक्के नू की लग गया? हो गया जंग लग गया, वैसे लगदा नहीं, आपां एवें ट्रिक बनाईए। अगर यार कुछ हो भी जावे तो फील ना करियो, आपां जस्ट जीके पढ़नी याद करनी है, तो आपां जिंदा नाम भी विच आवेगा, अगर मेरा नाम भी विच आएगा मैं उन्हूं भी यूज कर लांगी, ठीक है। हाँ जी, इत्थे राजे तीन चीजा होर लिखो, अगर तुहानू पुछया जावे भारत दी सब तो उच्ची चोटी, सॉरी संसार दी सब तो उच्ची चोटी दा नाम की है, तो आंसर की आएगा? माउंट एवरेस्ट। संसार दी सब तो उच्ची चोटी दा नाम की है? माउंट एवरेस्ट। और ये कित्थे हैगी है? नेपाल दे विच। संसार दी सब तो उच्ची चोटी दा नाम की है?
माउंट एवरेस्ट और कितने हैगी है नेपाल। नेक्स्ट मेरा क्वेश्चन है जिहड़ा पेपर विच भी बहुत बार पूछा गया है कि नेपाल दे विच माउंट एवरेस्ट नू किस नाम नाल जानिया जांदा है, तो लिख लो सागर माथा, सागर माथा, सागर माथा। राजी इंग्लिश च लिख रहे हो, कोई प्रॉब्लम तो नहीं हैगी कि इन्हें भी पंजाबी च लिखा? चल सही है, ठीक है। वैसे बोल मैं पंजाबी रही हूँ, अगर किसी को कोई प्रॉब्लम हो रही है तो लिख सकता है, अगर कहोगे तो पंजाबी दे विच भी लिख दूंगी, कोई इशू नहीं है। संसार की सब तो उच्ची चोटी का नाम की सीगा माउंट एवरेस्ट, और माउंट एवरेस्ट कित्थे हैगी है नेपाल, नेपाल दे विच इहनूं किस नाम नाल जानिया जांदा है सागर माथा। दूसरा, संसार की दूसरी सब तो उच्ची चोटी का नाम की है केटू या गॉडविन ऑस्टिन, केटू या फिर गॉडविन ऑस्टिन, और कित्थे हैगी है पीओके पाकिस्तान ऑक्यूपाइड कश्मीर, जिहड़ा कश्मीर पाकिस्तान दे अंडर है उत्थे करके, ठीक है, पाकिस्तान ऑक्यूपाइड कश्मीर। आ रहा राजे इत्थे आ रही तुहाडी के टू, आ रही तुहाडी माउंट एवरेस्ट, संसार की सब तो उच्ची चोटी केड़ी सीगी माउंट एवरेस्ट, कित्थे हैगी है नेपाल, और नेपाल दे विच इहनूं की किया जांदा है सागर माथा, ठीक है। और कहिंदा पल पल ओह की करदा है, मत्था मारी जांदा है, ते उहदे कोल की हो रहा है पेपर विचारे कोल क्लीयर तां भी नहीं हो रहा है ना। उस तों बाद केटू दा दूसरा नाम की है गॉडविन ऑस्टिन, और कित्थे हैगी है पीओके पाकिस्तान ऑक्यूपाइड कश्मीर। एक ऐसी क्वेश्चन होर लिख लियो, वैसे आप ज्योग्राफी दे विच जो भी तुहानूं करवाएगा तो उत्थे भी तुसी पढ़ोगे कि केटू किंदा पार्ट है, कराकोरम रेंज दा पार्ट है, लिख लो इहनूं इत्थे, इह कई वारी क्वेश्चन पूछ लैंदा। ओह आपां ना हिमालय पढ़ांगे, सब नूं पता होएगा हिमालय दे बारे, हिमाचल बारे, स्टेट बारे पता होगा, है ना। हिमालय दी ना अगे पंज सब डिवीजन करियां होईयां ने, उहनूं अगे पंज सब भागां दे विच वंडिया होया, ठीक है। पहला भाग है ट्रांस हिमालय, जिंदे विच तीन पहाड़ियां ने, माउंटेन रेंज ने, कराकोरम, जस्कर ते लद्दाख, ठीक है। ते कराकोरम रेंज दे विच आंदी है केटू, एक क्वेश्चन लिख लियो, सब इंस्पेक्टर दे विच पूछ सकदा है, ठीक है। केटू किंदा भाग है कराकोरम, तुसी जस्ट एक करी इत्थे एना ही लिख लो, जदों आपां हिमालय बारे पढ़ांगे या जो भी पढ़ाऊगा वह दस दूंगा, ठीक है। नैक्सट, संसार की तीसरी सब तो उच्ची चोटी का नाम की है, हुणे आपां पढ़ के आए हैं कंचनजंगा, भारत दी है किन्नी है पहली, संसार दी किन्नी है तीजी, क्लियर हो गया, संसार दी तीजी है पर भारत दी पहली है। तो तीन क्वेश्चन अपने कवर हो गए, संसार दी सब तो उच्ची चोटी का नाम की है माउंट एवरेस्ट, माउंट एवरेस्ट कित्थे हैगी है, और नेपाल दे विच इहनूं किस नाम नाल जानिया जांदा सागर माथा। दूसरी आ गई केटू, गॉडविन ऑस्टिन कित्थे हैगी है पीओके, और किस रेंज दे विच आंदी है हिमालय दी, कराकोरम, ठीक है ना जी। केटू के तो है, कराकोरम भी के तो है, ठीक है। नेक्स्ट, तीसरी सब तो उच्ची चोटी कंचनजंगा कित्थे हैगी है सिक्किम दे विच, इंडिया दे विच, ए भारत दी किन्नवी है पहली, ठीक है जी। अगे चलते हैं, अगर किसी नूं पता है तो पार्टिसिपेट कर सकदा, मतलब आंसर दे सकदा। भारत दा सर्वोच्च खेड पुरस्कार केड़ा हैगा? हां जी, हां जी, इहदा पहले नाम की सीगा? हां जी, हाईएस्ट स्पोर्ट्स अवार्ड ऑफ इंडिया, भारत दा सर्वोच्च खेड पुरस्कार, इहदा पहले नाम की सीगा? राजीव गांधी खेल रतन अवार्ड। श्रवण जी प्लीज कमेंट करके दस्यो पिछली स्लाइड क्लियर हो गई सीगी। ओके ठीक है राजे, अज दी कड़ी दे विच इहदा नाम की है राजे, नाम बदल कर बदल दिता,
मेजर ध्यानचंद खेल रत्न अवार्ड। एवी चीज मोदी जी ने पिछले साल की थी। मेजर ध्यानचंद खेल रत्न अवार्ड। राजीव गांधी तो बदल करके की रखता मेजर ध्यानचंद। कुछ पता है मेजर ध्यानचंद जी बारे? हाँ जी, एनु कह एना नु कहंदे सीगे हॉकी विजार्ड ऑफ इंडिया, हॉकी दे जादूगर। ऑकेट सुखदेव जी, हॉकी विजार्ड ऑफ इंडिया, हॉकी दे जादूगर। और एना दा राजे बर्थ हुंदा है 29 अगस्त। उस दिन ये किता सीगा 29 अगस्त 2021, मतलब पिछले साल के। पिछले साल ही इस अवार्ड का नाम बदल करके मेजर ध्यानचंद खेल रत्न अवार्ड रख दिया गया। ठीक है, 29 अगस्त नू किन्ना दा जन्मदिन हुंदा है? ध्यानचंद दा। ते उस दिन दे उपलक्ष्य दे विच आ चेंज किया गया सीगा। एक क्वेश्चन आपां होर इत्थे नोट डाउन करना है 29 अगस्त बारे। 29 अगस्त नू केड़ा दिन सेलिब्रेट करते हैं? नेशनल स्पोर्ट्स अवार्ड, ओ सॉरी डे, नेशनल स्पोर्ट्स डे, राष्ट्रीय खेड दिवस मनाया जाता है 29 अगस्त। मतलब जदों ध्यानचंद का जन्म हुंदा है उस दिन आपां मनाने हैं राष्ट्रीय खेड दिवस, नेशनल स्पोर्ट्स डे। ठीक है जी, ओके। अगर मैं भारत की गल करा तो भारत दे विच किन्ने स्पोर्ट्स अवार्ड ने, किन्ने राष्ट्रीय खेड अवार्ड ने, तो टोटल किन्ने है? पहले किन्ने सीगे? 5 सीगे। केड़े केड़े? पहला केड़ा है गया? राजीव गांधी। दूसरा अर्जुन अवार्ड। तीसरा ध्यानचंद। चौथा और पंजवा राष्ट्रीय खेल प्रोत्साहन पुरस्कार। पर राजे ध्यानचंद दा आपां हुणे पढ़ के आए हैं, है ना? तां राजीव गांधी दा नाम बदल करके की रख दिता गया है? तां ध्यानचंद, ध्यानचंद तां कॉमन हो गए, है ना? एक चीज होर बहुत बार पूछा जाता है, जिहड़ा द्रोणाचार्य अवार्ड है ये किन्नू दिता जाता है? ये कोचिज नू दिता जाता है। ये भी लिख लियो, जिहड़े कोच हुंदे है उन्होंने दिता जाता है। ते लास्ट जो है अपना राष्ट्रीय खेल प्रोत्साहन पुरस्कार, इन्हू भी याद रखिए। ठीक है, आ क्वेश्चन भी पंजाब बहुत बार पूछा होया, SSC ने भी बहुत बार पूछा होया कि द्रोणाचार्य अवार्ड किस फील्ड दे विच, सॉरी किन्नू दिता जाता है? कोच नू दिता जाता है। ठीक है जी, अगे चलिए। हाँ हुण 4 हो गए, वो मर्ज हो गए ना, ध्यानचंद ते ध्यानचंद मर्ज ही कर देता उन्होंने, हुण 4 हो गए, पहले 5 सीगे। चलिए अगे, राजीव गांधी। वैसे मोदी गवर्नमेंट ते राजीव गांधी कैसे हो सकता है ना? अर्जुन अवार्ड राजे, ये स्पोर्ट्स का अवार्ड ही है। पिछले साल उन्होंने भी मिलिया सीगा विराट कोहली ने। ठीक है, नेक्स्ट क्वेश्चन देखो राजे। लार्जेस्ट क्रिकेट स्टेडियम इन द वर्ल्ड विद सिटिंग कैपेसिटी। संसार का सब तो वड्डा क्रिकेट स्टेडियम, इनका नाम राजे पहले हैगा सी मोटेरा क्रिकेट स्टेडियम। मोटेरा क्रिकेट स्टेडियम, और मोदी जी ने इनका नाम बदल करके आपके नाम पे रखता नरेंद्र मोदी स्टेडियम। ठीक है, हाँ जी, पहले इनका नाम की सीगा मोटेरा स्टेडियम। वो कहना मो तेरा है, मो मेरा है, नरेंद्र मोदी स्टेडियम। ठीक है, भावे मैं चला जावा मेरा नाम तो रहेगा। दसो कितने है पता है? हाँ, अहमदाबाद गुजरात। अहमदाबाद गुजरात दे विच है गया स्टेडियम, और इन दी सिटिंग कैपेसिटी 1,32,000 है।
ਹੈ ਐਂਡ ਦੀ ਸੀਟਿੰਗ ਕਪੈਸਿਟੀ ਕਿੰਨੀ ਹੈ 1,32,000 ਇੰਪੋਰਟੈਂਟ ਨਹੀਂ ਹੈ ਨਾ ਲਿਖੋਗੇ ਤਾਂ ਵੀ ਸਰ ਸਕਦੇ ਠੀਕ ਹੈ ਆ ਰਿਹਾ ਆਪਣਾ ਮੋਟੇਰਾ ਕ੍ਰਿਕਟ ਸਟੇਡੀਅਮ ਹੁਣ ਦੂਜੇ ਨੰਬਰ ਤੇ ਕਿਹੜਾ ਹੈਗਾ ਹੈ ਮੈਲਬੋਰਨ ਕ੍ਰਿਕਟ ਸਟੇਡੀਅਮ ਪਹਿਲੇ ਨੰਬਰ ਤੇ ਸੀਗਾ ਹੁਣ ਦੂਜੇ ਨੰਬਰ ਤੇ ਹੋ ਚੁੱਕਿਆ ਹੈ ਠੀਕ ਹੈ ਤਾਂ ਦੂਜੇ ਨੰਬਰ ਤੇ ਕਿਹੜਾ ਹੈਗਾ ਮੈਲਬੋਰਨ ਕ੍ਰਿਕਟ ਸਟੇਡੀਅਮ ਕਿੱਥੇ ਹੈਗਾ ਆਸਟ੍ਰੇਲੀਆ ਦੇ ਵਿੱਚ ਐਂਡ ਦੀ ਸਿਟਿੰਗ ਕਪੈਸਿਟੀ ਹੈਗੀ 1,24,000 ਤੇ ਉਹਦੀ ਆਪਾਂ ਹੁਣੇ ਪੜ੍ਹੀ 1,32,000 ਜ਼ਿਆਦਾ ਹੀ ਹੋਗੀ ਨਾ ਪਹਿਲੇ ਨੰਬਰ ਤੇ ਸੀਗਾ ਮੋਟੇਰਾ ਜਿਹਦਾ ਨਾਮ ਬਦਲ ਕਰਕੇ ਕੀ ਰੱਖ ਦਿੱਤਾ ਗਿਆ ਨਰਿੰਦਰ ਮੋਦੀ ਸਟੇਡੀਅਮ ਦੂਜੇ ਨੰਬਰ ਤੇ ਹੁਣ ਆ ਗਿਆ ਆਸਟ੍ਰੇਲੀਆ ਦੇ ਮਤਲਬ ਜਿਹੜਾ ਪਹਿਲੇ ਨੰਬਰ ਤੇ ਦੂਜੇ ਨੰਬਰ ਤੇ ਹੋ ਗਿਆ ਮੈਲਬੋਰਨ ਕ੍ਰਿਕਟ ਸਟੇਡੀਅਮ ਆਸਟ੍ਰੇਲੀਆ ਤੇ ਤੀਜਾ ਰਾਜੇ ਇਹ ਵੀ ਇੰਡੀਆ ਦੇ ਵਿੱਚ ਬਣਨ ਜਾ ਰਿਹਾ 75,000 ਕੈਪੈਸਿਟੀ ਹੈ ਇਹਦੀ ਵਰਲਡ ਦਾ ਤੀਜਾ ਲਾਰਜੈਸਟ ਕ੍ਰਿਕਟ ਸਟੇਡੀਅਮ ਬਣੇਗਾ ਇਹ ਜੈਪੁਰ ਦੇ ਵਿੱਚ ਬਣਨ ਜਾ ਰਿਹਾ ਤਾਂ ਪਹਿਲਾ ਵੀ ਇੰਡੀਆ ਦੇ ਵਿੱਚ ਹੋ ਗਿਆ ਔਰ ਤੀਜਾ ਵੀ ਪਹਿਲਾ ਕਿੱਥੇ ਬਣਿਆ ਗੁਜਰਾਤ ਮੋਦੀ ਜੀ ਦੇ ਆਪਦੇ ਸ਼ਹਿਰ ਹਨਾ ਔਰ ਉਹਨਾਂ ਨੇ ਤੀਜਾ ਕਿੱਥੇ ਬਣਵਾਇਆ ਸ਼ੁਕਰ ਹੈ ਰਾਜਸਥਾਨ ਦੀ ਵਾਰੀ ਆ ਗਈ ਹਨਾ ਕਿਤੇ ਆਈ ਨਾ ਹੋਵੇ ਕਿਤੇ ਤੀਜਾ ਵੀ ਆਪਣੇ ਗੁਜਰਾਤ ਨੂੰ ਹੀ ਦੇ ਦਿੰਦੇ ਤਾਂ ਤਿੰਨੋਂ ਹੀ ਯਾਦ ਰੱਖਿਓ ਇਹ ਬਣਨਾ ਸ਼ੁਰੂ ਹੋ ਚੁੱਕਿਆ ਹਲੇ ਬਣਿਆ ਨੀ ਤਾਂ ਹੀ ਮੈਂ ਸੂਨ ਲਿਖਿਆ ਠੀਕ ਹੈ ਪਿਛਲੇ ਸਾਲ ਤੋਂ ਬਣ ਰਿਹਾ ਹਲੇ ਬਣਿਆ ਨੀ ਚਲੀਏ ਅੱਗੇ ਇਹਦੀ 1,32,000 ਕਪੈਸਿਟੀ ਸੀਗੀ ਇਹਦੀ 1,24,000 ਰਹਿੰਦੀ 75,000 ਰੱਖਿਆ ਉਹਨਾਂ ਨੇ ਹਾਂਜੀ ਆਪਣਾ ਨੈਸ਼ਨਲ ਰਾਸ਼ਟਰੀ ਗੀਤ ਕਿਹੜਾ ਹੈਗਾ ਵੰਦੇ ਮਾਤਰਮ ਆ ਆਪਾਂ ਸ਼ਾਇਦ ਸਕੂਲ ਟਾਈਮ ਪੜ੍ਹਦੇ ਹੋਵਾਂਗੇ ਨਾ ਸੁਜਲਮ ਸੁਫਲਮ ਮੱਲਿਆ ਜੀ ਸ਼ੀਤਲਮ ਉਹ ਸਾਰਾ ਹਨਾ ਮਾਤਰਮ ਵੰਦੇ ਮਾਤਰਮ ਤਾਂ ਆਪਣਾ ਨੈਸ਼ਨਲ ਸੌਂਗ ਰਾਸ਼ਟਰੀ ਗੀਤ ਹੈਗਾ ਵੰਦੇ ਮਾਤਰਮ ਦੂਸਰਾ ਕੁਸ਼ਚਨ ਜਿਹੜਾ ਇਹਦੇ ਤੇ ਰਿਗਾਰਡਿੰਗ ਪੁੱਛਿਆ ਜਾਏਗਾ ਵੰਦੇ ਮਾਤਰਮ ਕਿੰਨੇ ਲਿਖਿਆ ਸੀਗਾ ਹਾਂਜੀ ਬੰਕਿਮ ਚੰਦਰ ਚੈਟਰਜੀ ਇਹਨਾਂ ਨੇ ਰਾਜੇ ਬੰਗਾਲੀ ਦੇ ਵਿੱਚ ਲਿਖਿਆ ਸੀਗਾ ਬੰਗਾਲੀ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਸੀਗਾ ਇਹ ਠੀਕ ਹੈ ਔਰ ਜਿਹੜੀਆਂ ਵੰਦੇ ਮਾਤਰਮ ਦੀਆਂ ਲਾਈਨਸ ਨੇ ਇਹਨਾਂ ਦੇ ਇੱਕ ਨੋਵਲ ਸੀਗਾ ਆਨੰਦ ਮੱਠ ਉੱਥੋਂ ਲਈਆਂ ਹੋਈਆਂ ਨੇ ਆਨੰਦ ਮੱਠ ਠੀਕ ਹੈ ਬੰਕਿਮ ਚੰਦਰ ਚੈਟਰਜੀ ਬੰਗਾਲੀ ਕੀ ਸੀਗਾ ਬੰਗਾਲੀ ਦੇ ਵਿੱਚ ਬੰਗਾਲੀ ਵਿੱਚ ਲਿਖਿਆ ਸੀਗਾ ਇਹਨਾਂ ਨੇ ਔਰ ਇਹਨਾਂ ਦਾ ਇੱਕ ਨਾਵਲ ਸੀਗਾ ਆਨੰਦ ਮੱਠ ਉੱਥੋਂ ਹੀ ਲਾਈਨਸ ਲਿੱਤੀਆਂ ਹੋਈਆਂ ਸੀਗੀਆਂ ਠੀਕ ਹੈ ਇਹਨੂੰ ਹਿੰਦੀ ਦੇ ਵਿੱਚ ਟਰਾਂਸਲੇਟ ਕਿਹਨੇ ਕੀਤਾ ਹੈ ਰਵਿੰਦਰ ਨਾਥ ਟੈਗੋਰ ਜੀ ਨੇ ਇਹਨੂੰ ਹਿੰਦੀ ਦੇ ਵਿੱਚ ਟਰਾਂਸਲੇਟ ਕਿਹਨੇ ਕੀਤਾ ਹੈ ਰਵਿੰਦਰ ਨਾਥ ਟੈਗੋਰ ਜੀ ਨੇ ਔਰ ਜਿਹੜਾ ਹੋਰ ਕੁਸ਼ਚਨ ਇੱਥੋਂ ਪੁੱਛਿਆ ਜਾ ਸਕਦਾ ਹੈ ਕਿ ਵੰਦੇ ਮਾਤਰਮ ਨੂੰ ਆਪਣੇ ਸੰਵਿਧਾਨ ਦੇ ਵਿੱਚ ਕਦੋਂ ਅਡੋਪਟ ਕੀਤਾ ਗਿਆ ਸੀਗਾ ਕਦੋਂ ਲਿੱਤਾ ਗਿਆ ਸੀਗਾ ਠੀਕ ਹੈ ਤਾਂ ਵੰਦੇ ਮਾਤਰਮ ਦਾ ਜਿਹੜਾ ਹਿੰਦੀ ਵਰਜਨ ਸੀਗਾ ਜਿਹੜਾ ਕਿੰਨੇ ਲਿਖਿਆ ਸੀਗਾ ਇਹਨੂੰ ਆਪਾਂ ਅਡੋਪਟ ਕੀਤਾ ਹੈ ਆਪਾਂ ਰਿਪਬਲਿਕ ਡੇ ਗਣਤੰਤਰ ਦਿਵਸ ਕਦੋਂ ਮਨਾਉਂਦੇ ਹਾਂ 26 ਜਨਵਰੀ ਉਸ ਤੋਂ 2 ਦਿਨ ਪਹਿਲਾਂ 24 ਜਨਵਰੀ 1950 ਨੂੰ ਆਪਾਂ ਕੀ ਕੀਤਾ ਵੰਦੇ ਮਾਤਰਮ ਤੇ ਨਾਲ ਨਾਲ ਜਿਹੜਾ ਆਪਣਾ ਐਂਥਮ ਵੀ ਹੈਗਾ ਨੈਸ਼ਨਲ ਐਂਥਮ ਕਿਹੜਾ ਹੈਗਾ ਆਪਣਾ ਗਾਨ ਜਿਹਨੂੰ ਆਪਾਂ ਬੋਲਦੇ ਹਾਂ ਜਨ ਗਨ ਮਨ ਹਨਾ ਉਹਨੂੰ ਵੀ ਆਪਾਂ 24 ਜਨਵਰੀ ਨੂੰ ਹੀ ਅਡੋਪਟ ਕੀਤਾ ਸੀ ਆਪਣੇ ਸੰਵਿਧਾਨ ਦੇ ਵਿੱਚ ਤਾਂ ਦੋਨਾਂ ਨੂੰ ਇੱਕੋ ਦੋਨਾਂ ਦਾ ਹਿੰਦੀ ਵਰਜਨ ਆਪਾਂ ਕਦੋਂ ਅਡੋਪਟ ਕੀਤਾ ਸੀਗਾ 24 ਜਨਵਰੀ 2 ਦਿਨ ਪਹਿਲਾਂ ਠੀਕ ਹੈ 24 ਜਨਵਰੀ 1950 ਐਨੀ ਤਾਂ ਕਲੀਅਰ ਹੋ ਗਿਆ ਓਕੇ ਠੀਕ ਹੈ ਜੀ ਤਾਂ ਇੱਕ ਥੋੜੀ ਜਿਹੀ ਚੀਜ਼ ਹੋਰ ਦੱਸੋ ਮੈਨੂੰ ਨੈਸ਼ਨਲ ਐਂਥਮ ਦੀ ਹੀ ਇੱਥੇ ਵੀ ਇਹਨੂੰ ਵੀ ਨਿਬੇੜਦੀ ਹੈ ਨੈਸ਼ਨਲ ਐਂਥਮ ਆਪਣਾ ਕਿਹੜਾ ਹੈਗਾ ਜਨ ਗਨ ਮਨ ਇਹਨੂੰ ਬੰਗਾਲੀ ਭਾਸ਼ਾ ਦੇ ਵਿੱਚ ਕਿੰਨੇ ਲਿਖਿਆ ਸੀਗਾ ਰਵਿੰਦਰ ਨਾਥ ਟੈਗੋਰ ਨੇ ਲਿਖਿਆ ਸੀਗਾ ਇਹਨੂੰ ਹਿੰਦੀ ਦੇ ਵਿੱਚ ਕਿੰਨੇ ਟਰਾਂਸਲੇਟ ਕੀਤਾ ਆਬਿਦ ਅਲੀ ਯਾਦ ਰੱਖਿਓ ਇਹਨੂੰ ਹਿੰਦੀ ਦੇ ਵਿੱਚ ਕਿੰਨੇ ਟਰਾਂਸਲੇਟ ਕੀਤਾ ਸੀਗਾ
आबिद अली और एनू भी आप अपने संविधान दे विच कदों अडॉप्ट कीता 24 जनवरी 1950। जार तो याद रख लियो जनगण मन है ना, जार तो याद रख लियो जनगण मन, ए तो आबिद अली और आर तो रविंद्रनाथ टैगोर, जार। ठीक है, हाँ जी ऑनलाइन वाले स्टूडेंट्स राजे प्लीज कमेंट करके दसो अज तक हो गया तो अगे चलिए। ऐसे एक दो चीजा होर नोट कर लो, एक आप परसन की गल की सीगी, श्रवण जी प्लीज अपना क्वेश्चन एक करी दुबार तो दसियो, तुसी केड़ा पूछा सीगा, मैं आंसर दे दिनी हां। अच्छा ठीक है ठीक है, रविंद्रनाथ टैगोर है ना। रविंद्रनाथ टैगोर जड़े हैगे सीगे राजे, इन्हां ने ना तीन कंट्रीज दे नेशनल एंथम कंपोज करे हुए है बंगाली दे विच। BSF सुनिया होया है ना, आप BSI लिखना है। बी का मतलब है बांग्लादेश, एस का मतलब है श्रीलंका और आई का मतलब है इंडिया। रविंद्रनाथ टैगोर जी ने तीन कंट्रीज दे नेशनल एंथम कंपोज करे सीगे, BSF तो BSI बन गया, बांग्लादेश श्रीलंका ते इंडिया। इंडिया का नेशनल एंथम आप हुणे करके आए हैं किहड़ा हैगा? अच्छा ठीक है राजे, एक क्वेश्चन ना मैं तुहानू देना चाहती सीगी, तुसी कल करके आईयो, तुसी भी पता करके आईयो, जिहड़े ध्यानचंद सीगे और पंजाब दे किस एरिए तो बिलोंग करते हैं। ठीक है, ये मेरे माइंड च क्वेश्चन सीगा कि मैं तुहानू दवां, सारा दिन आप फोन यूज करते हैं ना, गूगल बाबे नू पुछोगे ना वो एक मिनट ही दस देगा। तुसी मैनू इन्हां ने गलत पूछा मैनू पता है, हाँ वो पंजाब दे सीगे ही नहीं, ताई मैं क्वेश्चन तुहानू देना चाहनी हाँ, तो रोज मैं तुहानू एवे क्वेश्चन दिया करांगी, चाहे मैं कोई भी सब्जेक्ट पढ़ा रही हूँ, चाहे मैं हिस्ट्री पढ़ा रही हूँ, ज्योग्राफी पढ़ा रही हूँ, कोई भी एक क्वेश्चन तुहानू डेली दे एक दो मिलिया करनगे। सारा दिन आप फोन से माथा मारी करते हैं ना, गूगल बाबे नू पुछोगे एक सैकेंड दे विच आंसर दे देगा, वो बाबे नू थोड़ा काम दे दिए, सारा दिन बेचारा लगता है ना। तो बांग्लादेश का राजे नेशनल एंथम केड़ा है गया? अमार सुनार बांग्लो। हाँ जी अमार सुनार बांग्लो। ना आपा शायद कल आपा हिस्ट्री शुरू करनी है, मॉडर्न हिस्ट्री आई थिंक। ठीक है, तो हिस्ट्री दे विच तुसी पढ़िया होगा कि 1905 दे विच बंगाल दा विभाजन होया सीगा, अगर किसी ने थोड़ा बहुत इतिहास पढ़िया होया। तो जदों बंगाल दा विभाजन होया सी 18 अक्टूबर 1905, तो उदों की किया गया सीगा, रविंद्रनाथ टैगोर ने ना एक पोइम गाई सी, लिखी सी, बांग्लर माटी बांग्लर झोल अमार सुनार बांग्लो। ठीक है, तो उन्हां दी पोइम दे विचों ही की किता गया उन्हां दा नेशनल एंथम बन गया आही पोइम। तां आपां कहने आ कि रविंद्रनाथ टैगोर ने पोइम सॉरी बांग्लादेश दा नेशनल एंथम कंपोज करिया, बेसिकली उन्हां दी पोइम दे विचों ही लाइन्स लईयां गईयां ने। ठीक है, और श्रीलंका दा की है, श्रीलंकन माथा। श्रीलंकन माथा श्रीलंका दा की है, श्रीलंकन माथा। और इंडिया दा आपा पढ़ ही लिया जनगण मन। ठीक है, तो तीनों जिहड़े नेशनल एंथम ने तीनों कंट्रीज केड़ी केड़ी है, BSI तो याद रखिया है, बांग्लादेश श्रीलंका ते इंडिया, ये तीनों दे नेशनल एंथम जड़े ने किन्ना ने कंपोज करे है, रविंद्रनाथ टैगोर, और तीनों ही बंगाली भाषा दे विच सीगे। ठीक है, अगे चलते हैं। हाँ जी, फर्स्ट सैटेलाइट ऑफ इंडिया, पहला केड़ी सैटेलाइट सीगी भारत दी, 1975 दे विच हैगी सी आर्यभट्ट। ठीक है, आर्यभट्ट कुछ याद है ना बारे,
आर्या भट्ट बारे कुछ पढ़े होया कभी? जीरो दी इन्वेंशन करी सी, ठीक है जी। आर्या भट्ट सैटेलाइट का नाम है और कदों की सी कि 1974। ਤੁਹਾਡਾ ਇਹਦਾ ਦੂਸਰਾ ਕੁਐਸਚਨ। ਪਹਿਲਾ ਕੁਐਸਚਨ ਕੀ ਹੈ ਕਿ ਧਿਆਨ ਚੰਦ ਕਿੱਥੋਂ ਦੇ ਸੀਗੇ, ਉਹਦਾ ਜਨਮ ਕਿੱਥੇ ਹੋਇਆ ਸੀ, ਉਹ ਤੁਸੀਂ ਲੱਭ ਕੇ ਆਣਾ, ਕੱਲ ਮੈਂ ਪੁੱਛਾਂਗੀ, ਠੀਕ ਹੈ। ਦੂਸਰਾ ਕੁਐਸਚਨ, ਵਰਲਡ ਦੀ ਪਹਿਲੀ ਸੈਟੇਲਾਈਟ ਕਿਹੜੀ ਸੀ, ਤੁਸੀਂ ਆ ਦੱਸਣਾ। ਦੱਸ ਦਿੰਦੀ ਹਾਂ, 74 ਦਾ ਉਲਟਾ ਕਿੰਨਾ ਹੁੰਦਾ ਹੈ, 57। 1957 ਦੇ ਵਿੱਚ ਆਈ ਸੀ, ਨਾਮ ਤੁਸੀਂ ਦੱਸਣਾ ਮੈਨੂੰ ਕੱਲ, ਠੀਕ ਹੈ। ਆਪਾਂ ਇੱਥੇ ਕੀ ਪੜ੍ਹੇ ਕਿ ਭਾਰਤ ਦੀ ਪਹਿਲੀ ਸੈਟੇਲਾਈਟ ਕਿਹੜੀ ਸੀਗੀ, ਆਰਿਆ ਭੱਟ ਕਦੋਂ ਆਈ ਸੀ, 1974। ਇਹਦਾ ਉਲਟ ਕਰ ਦੋ 1957, ਹੈ ਨਾ। 1957 ਦੇ ਵਿੱਚ ਸੰਸਾਰ ਦਾ ਪਹਿਲਾ ਉਪਗ੍ਰਹਿ ਆਇਆ ਸੀਗਾ, ਪਹਿਲੀ ਸੈਟੇਲਾਈਟ ਆਈ ਸੀ, ਨਾਮ ਤੁਸੀਂ ਦੱਸੋਗੇ, ਜਿੱਦਾਂ ਮੈਂ ਤਾਂ ਦੱਸ ਹੀ ਦਊਂਗੀ, ਪਰ ਤੁਸੀਂ ਕਰਕੇ ਆਈ ਹੋ, ਠੀਕ ਹੈ। ਹਾਂਜੀ, ਆਨਲਾਈਨ ਵਾਲੇ ਸਟੂਡੈਂਟਸ, ਰਾਜੇ ਕਮੈਂਟ ਕਰਕੇ ਦੱਸੋ ਹੋ ਗਿਆ ਨਹੀਂ ਤੱਕ, ਔਰ ਤੁਹਾਨੂੰ ਵੀ ਦੋਨੋਂ ਕੁਐਸਚਨ ਪਤਾ ਚੱਲ ਗਈ ਜਿਹੜੇ ਤੁਸੀਂ ਕੱਲ ਲੱਭ ਕੇ ਆਣੇ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਚੱਲਦੇ ਹਾਂ, ਲਾਰਜੈਸਟ ਪਬਲਿਕ ਸੈਕਟਰ ਬੈਂਕ ਇਨ ਇੰਡੀਆ, ਜਨਤਕ ਖੇਤਰ ਬੈਂਕ ਸਭ ਤੋਂ ਵੱਡਾ ਭਾਰਤ ਦਾ ਕਿਹੜਾ ਹੈਗਾ, ਸਟੇਟ ਬੈਂਕ ਆਫ ਇੰਡੀਆ, SBI, ਸਭ ਨੂੰ ਪਤਾ ਹੋਏਗਾ, ਹੈ ਨਾ। ਰਾਜੇ ਦੋ ਤਰ੍ਹਾਂ ਦੇ ਬੈਂਕ ਹੈਗੇ ਆ ਮੇਨਲੀ, ਇੱਕ ਪਬਲਿਕ ਹੁੰਦਾ, ਇੱਕ ਪ੍ਰਾਈਵੇਟ ਹੁੰਦੇ ਆ। ਜਿਵੇਂ HDFC ਪ੍ਰਾਈਵੇਟ ਸੈਕਟਰ ਬੈਂਕ ਹੈ, ICICI ਉਹ ਪ੍ਰਾਈਵੇਟ ਸੈਕਟਰ ਬੈਂਕ ਹੈ, ਹੈ ਨਾ। ਔਰ SBI ਜਿਹੜਾ ਹੋ ਗਿਆ, ਜਾਂ ਹੋਰ ਵੀ ਕਾਫੀ ਸਾਰੇ ਬੈਂਕ ਨੇ, ਇਹ ਸਾਰੇ ਜਿਵੇਂ PNB ਹੋ ਗਿਆ, ਇਹ ਸਾਰੇ ਪਬਲਿਕ ਸੈਕਟਰ ਬੈਂਕ ਹੈ। ਔਰ ਇਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਲਾਰਜੈਸਟ ਕਿਹੜਾ ਹੈਗਾ, SBI, ਸਟੇਟ ਬੈਂਕ ਆਫ ਇੰਡੀਆ। ਸਟੇਟ ਬੈਂਕ ਆਫ ਇੰਡੀਆ ਦੀ ਐਸਟੈਬਲਿਸ਼ਮੈਂਟ ਕਦੋਂ ਹੋਈ ਸੀਗੀ, ਬਣਿਆ ਕਦੋਂ ਸੀਗਾ, 1 ਜੁਲਾਈ 1955, ਯਾਦ ਰੱਖਿਓ, 1 ਜੁਲਾਈ। ਇਹਦੀ ਸਥਾਪਨਾ ਹੋਈ ਸੀ, ਇਹਦੀ ਐਸਟੈਬਲਿਸ਼ਮੈਂਟ ਹੋਈ ਸੀ SBI ਦੀ ਕਦੋਂ, 1 ਜੁਲਾਈ 1955, ਠੀਕ ਹੈ। 1 ਜੁਲਾਈ ਨੂੰ ਰਾਜੇ ਆਪਾਂ 4 ਦਿਨ ਮਨਾਉਂਦੇ ਹਾਂ, ਇੱਕ ਤਾਂ ਆਹੀ ਹੋ ਗਿਆ SBI ਦੀ ਐਸਟੈਬਲਿਸ਼ਮੈਂਟ ਹੋਈ, ਇੱਕ ਹੈਗਾ ਸੀ ਡਾਕਟਰਸ ਡੇ, ਦੂਸਰਾ ਹੈਗਾ GST ਡੇ, ਕਿਉਂਕਿ 1 ਜੁਲਾਈ 2017 ਨੂੰ ਕੀ ਹੋਇਆ ਸੀ, GST ਇੰਪਲੀਮੈਂਟ ਹੋਇਆ ਸੀਗਾ, GST ਲੱਗਣਾ ਸ਼ੁਰੂ ਹੋ ਗਿਆ ਸੀਗਾ, ਠੀਕ ਹੈ। 1 ਜੁਲਾਈ 2017। ਨੈਕਸਟ ਤੁਸੀਂ ਰਾਜੀ ਇਹਨਾਂ ਦੀ ਚੇਅਰਪਰਸਨ ਔਰ ਹੈੱਡਕੁਆਰਟਰ ਲਿਖੋ, ਲਿਖ ਲਿਆ। ਚੇਅਰਪਰਸਨ ਕੌਣ ਹੈ, ਦਿਨੇਸ਼ ਕੁਮਾਰ ਖਰਾ, ਖਰਾ ਬੰਦਾ ਹੈ, ਠੀਕ ਹੈ। ਉਹ ਕਹਿੰਦਾ ਬੈਂਕ ਤੋਂ ਮੇਰੇ ਤੋਂ ਲੋਨ ਲੈਣੇ ਹੈ, ਲੋਨ ਨਹੀਂ ਲੈਣੇ, ਨਾ ਲਓ, ਨਾ ਲਓਗੇ ਤਾਂ ਵੀ ਲੋਕਾਂ ਨੇ ਸਾਡੇ ਕੋਲ ਆਉਣਾ ਹੀ ਆਉਣਾ ਹੈ, ਠੀਕ ਹੈ। ਔਰ ਇਹਦਾ ਹੈੱਡਕੁਆਰਟਰ ਕਿੱਥੇ ਹੈ, ਮੁੰਬਈ। 3 ਦਿਨ ਹੋ ਗਏ ਡਾਕਟਰਸ ਡੇ, GST ਡੇ ਔਰ SBI ਐਸਟੈਬਲਿਸ਼ਮੈਂਟ ਡੇ। 4th ਦਿਨ ਕਿਹੜਾ ਹੈਗਾ ਰਾਜੇ, ਚਾਰਟਰਡ ਅਕਾਊਂਟੈਂਟ ਡੇ, CA ਡੇ। ਇਹ 4 ਦਿਨ ਇੱਕੋ ਦਿਨ ਹੀ ਹੁੰਦੇ ਆ, 1 ਜੁਲਾਈ ਨੂੰ, ਠੀਕ ਹੈ, ਚਾਰਟਰਡ ਅਕਾਊਂਟੈਂਟ ਡੇ, ਕਲੀਅਰ ਹੈ। ਚਲੀਏ ਅੱਗੇ, ਓਕੇ। ਔਰ ਰਾਜੇ ਦੇਖੋ, ਇਹ ਸੰਸਾਰ ਦਾ ਕਿੰਨਵਾਂ ਬੈਂਕ ਹੈਗਾ, 43ਵਾਂ ਸਭ ਤੋਂ ਵੱਡਾ ਬੈਂਕ ਹੈ ਪਬਲਿਕ ਸੈਕਟਰ, ਸੰਸਾਰ ਦੀ ਗੱਲ ਕਰ ਰਹੇ ਹਾਂ, ਭਾਰਤ ਦਾ ਪਹਿਲਾ, ਵਿਸ਼ਵ ਦਾ, ਸੰਸਾਰ ਦਾ 43ਵਾਂ। ਥੋੜੀ ਹਿਸਟਰੀ ਦੇਖ ਲੈਂਦੇ ਹਾਂ, ਉੱਥੋਂ ਆਪਣੇ ਕੁਐਸਚਨ ਵੀ ਕਾਫੀ ਬਣਦੇ ਹੈ। ਪਿਛਲੇ PSSS ਵਿੱਚ ਕੁਐਸਚਨ ਵੀ ਆਇਆ ਹੋਇਆ ਸੀਗਾ ਕਿ ਭਾਰਤ ਦਾ ਪਹਿਲਾ ਬੈਂਕ ਕਿਹੜਾ ਹੈ, ਤਾਂ ਆਂਸਰ ਕੀ ਆਏਗਾ, ਬੈਂਕ ਆਫ ਹਿੰਦੁਸਤਾਨ। ਇਹ ਬਣਿਆ ਸੀ 1770 ਨੂੰ, ਠੀਕ ਹੈ। ਭਾਰਤ ਦਾ ਪਹਿਲਾ ਬੈਂਕ ਕਿਹੜਾ ਸੀਗਾ, ਬੈਂਕ ਆਫ ਹਿੰਦੁਸਤਾਨ, ਔਰ ਇਹ 1770 ਨੂੰ ਬਣਿਆ ਸੀਗਾ। ਉਦੋਂ ਇਹਦਾ ਹੈੱਡਕੁਆਰਟਰ ਕਿੱਥੇ ਸੀਗਾ, ਕੈਲਕਟਾ, ਕਲਕੱਤਾ। ਅੱਜ ਦੀ ਘੜੀ ਦੇ ਵਿੱਚ ਆਪਾਂ ਕੀ ਪੜ੍ਹਿਆ, SBI ਦਾ, ਮੁੰਬਈ, ਹੈ ਨਾ, ਮੁੰਬਈ।
ਪਹਿਲਾ ਬੈਂਕ ਬੈਂਕ ਆਫ ਹਿੰਦੁਸਤਾਨ ਕਦੋਂ ਬਣਿਆ ਸੀ? 1770। ਔਰ ਉਦੋਂ ਇਹਦਾ ਹੈੱਡਕੁਆਰਟਰ ਕਿੱਥੇ ਸੀਗਾ? ਕੈਲਕਟਾ। ਜੇ 1770 ਦੇ ਵਿੱਚ ਤਾਂ ਹਲੇ ਆਪਾਂ ਯਾਦ ਹੀ ਨਹੀਂ ਹੋਏ, ਹੈ ਨਾ? ਤਾਂ ਉਦੋਂ ਕੀ ਹੋਇਆ ਸੀਗਾ, ਕੁਛ ਟਾਈਮ ਬਾਅਦ ਜਿਹੜਾ ਬੈਂਕ ਸੀ ਫੇਲ ਹੋ ਗਿਆ ਸੀਗਾ। ਔਰ ਫਿਰ ਅਗੇਨ 1832 ਦੇ ਵਿੱਚ ਫਿਰ ਇਹਨੇ ਕੰਮ ਕਰਨਾ ਸ਼ੁਰੂ ਕਰਿਆ ਅਗੇਨ, ਠੀਕ ਹੈ। ਅੱਗੇ ਚਲੀਏ, ਆ ਤਿੰਨ ਕੁਐਸਚਨਸ ਨੋਟ ਡਾਊਨ ਕਰ ਲਏ, ਆਨਲਾਈਨ ਵਾਲੇ ਵੀ ਰਾਜੇ ਫਟਾਫਟ ਕਮੈਂਟ ਕਰਕੇ ਦੱਸ ਦਿਓ। ਉਸ ਤੋਂ ਬਾਅਦ ਰਾਜੇ ਉਸ 1882 ਤੋਂ ਪਹਿਲਾਂ ਵੇਖੋ ਇੱਕ ਹੋਰ ਬੈਂਕ ਬਣਿਆ ਸੀਗਾ, ਤਾਂ ਜਨਰਲ ਬੈਂਕ ਆਫ ਇੰਡੀਆ ਵੀ ਕੁਝ ਖਾਸ ਕੰਮ ਨਹੀਂ ਕੀਤਾ, ਤਾਂ ਆਪਾਂ ਨੂੰ ਇਹਦੇ ਬਾਰੇ ਲਿਖਣ ਦੀ ਲੋੜ ਨਹੀਂ ਹੈਗੀ। ਉਸ ਤੋਂ ਬਾਅਦ ਇੱਕ ਬੈਂਕ ਹੋਰ ਬਣਿਆ, ਔਧ ਕਮਰਸ਼ੀਅਲ ਬੈਂਕ, ਇਹਦਾ ਨਾਮ ਤੁਸੀਂ ਅੱਜ ਦੀ ਘੜੀ ਦੇ ਸੁਣਦੇ ਹੋਗੇ, ਇਲਾਹਾਬਾਦ ਬੈਂਕ, ਹੈਨਾ? ਉਹ ਇਹਦਾ ਹੀ ਨਾਮ ਹੈ, ਔਧ ਕਮਰਸ਼ੀਅਲ ਬੈਂਕ ਦਾ ਹੀ, ਠੀਕ ਹੈ। ਔਰ ਉਸ ਤੋਂ ਬਾਅਦ ਕੀ ਹੋਇਆ, ਆਹ ਤਿੰਨ ਬੈਂਕ ਬਣੇ, ਬੈਂਕ ਆਫ ਬੰਗਾਲ, ਬੈਂਕ ਆਫ ਬੰਬੇ ਤੇ ਬੈਂਕ ਆਫ ਮਦਰਾਸ। ਆ ਤਿੰਨ ਬੈਂਕ ਬਣਾਏ ਗਏ, ਤੁਹਾਨੂੰ ਡਿਟੇਲ ਲਿਖਣ ਦੀ ਲੋੜ ਨਹੀਂ ਹੈਗੀ, ਇਹਦੇ ਵਿੱਚ ਤੁਸੀਂ ਕੁਝ ਨਹੀਂ ਲਿਖਣਾ, ਤੁਸੀਂ ਬਸ ਥੋੜਾ ਸਮਝ ਲਿਓ ਕਿ ਕਿਵੇਂ ਕਿਵੇਂ ਆਪਾਂ SBI ਤੇ ਪਹੁੰਚੇ, ਠੀਕ ਹੈ ਜੀ। ਤਾਂ ਆਪਾਂ ਕੀ ਕਿਹਾ ਕਿ ਕੁਝ ਸਾਲ ਕੰਮ ਕਰਿਆ ਬੈਂਕਾਂ ਨੇ, ਫਿਰ ਬੰਦ ਹੋ ਗਏ। ਔਰ ਵਿੱਚ ਇੱਕ ਬੈਂਕ ਹੈਗਾ ਸੀਗਾ, ਵਿੱਚ ਵਿਚਾਰੇ ਤੁਰਿਆ ਫਿਰ ਜਰਨਲ ਜਾ, ਹੈ ਨਾ, ਜਰਨਲ ਬੰਦੇ ਵੈਸੇ ਫਸੇ ਨੇ, ਸੀਟਾਂ ਹੀ ਥੋੜੀਆਂ ਨੇ ਆਪਣਾ, ਤੇ ਇੱਥੇ ਵੀ ਆਪਾਂ ਕੰਮ ਐਵੇਂ ਕੀਤਾ ਹੋਇਆ। ਉਸ ਤੋਂ ਬਾਅਦ ਔਧ ਕਮਰਸ਼ੀਅਲ ਬੈਂਕ ਆ ਗਿਆ, ਉਹਦਾ ਨਾਮ ਅੱਜ ਕੀ ਆਪਾਂ ਪੜ੍ਹਦੇ ਹਾਂ, ਇਲਾਹਾਬਾਦ ਬੈਂਕ, ਉਹੀ ਹੈ, ਠੀਕ ਹੈ। ਔਰ ਉਸ ਤੋਂ ਬਾਅਦ ਤਿੰਨ ਬੈਂਕ ਵਿੱਚ ਵਿਚਾਲੇ ਹੋਰ ਬਣੇ, ਬੈਂਕ ਆਫ ਬੰਗਾਲ, ਬੈਂਕ ਆਫ ਬੰਬੇ ਐਂਡ ਬੈਂਕ ਆਫ ਮਦਰਾਸ। ਇਹ ਤਿੰਨੋਂ ਬੈਂਕ ਨੂੰ ਨਾ 1921 ਦੇ ਵਿੱਚ ਮਰਜ ਕਰ ਦਿੱਤਾ ਗਿਆ। ਇਹ ਤੁਹਾਡੇ ਵਾਸਤੇ ਕੁਐਸਚਨ ਇੰਪੋਰਟੈਂਟ ਹੈ ਕਿ SBI ਦਾ ਪੁਰਾਣਾ ਨਾਮ ਕੀ ਹੈ, ਤੁਸੀਂ ਆਹ ਯਾਦ ਰੱਖੋ, ਇੰਪੀਰੀਅਲ ਬੈਂਕ ਆਫ ਇੰਡੀਆ 1921 ਦੇ ਵਿੱਚ। ਬਸ ਤੁਸੀਂ ਆਹ ਕੁਐਸਚਨ ਲਿਖ ਲਓ, ਠੀਕ ਹੈ, ਤੁਹਾਨੂੰ ਹਿਸਟਰੀ ਪਤਾ ਚੱਲ ਗਈ ਕਿ SBI ਬਣਿਆ ਕਿਉਂ, ਠੀਕ ਹੈ। ਤਿੰਨ ਬੈਂਕ ਸੀਗੇ, ਤਿੰਨਾਂ ਨੂੰ ਮਰਜ ਕਰਤਾ, ਇਕੱਠਾ ਕਰਤਾ, ਇੱਕ ਸਿੰਗਲ ਬੈਂਕ ਬਣਾਤਾ 1921 ਦੇ ਵਿੱਚ। ਔਰ ਉਸ ਬੈਂਕ ਦਾ ਨਾਮ ਕੀ ਰੱਖਿਆ ਗਿਆ, ਇੰਪੀਰੀਅਲ ਬੈਂਕ ਆਫ ਇੰਡੀਆ। ਔਰ ਅੱਗੇ ਚੱਲ ਕੇ ਇਹਦਾ ਹੀ ਨਾਮ ਕੀ ਬਣ ਗਿਆ, SBI। ਤਾਂ ਆਪਣੇ ਵਾਸਤੇ ਕੁਐਸਚਨ ਹੀ ਨਿਕਲ ਕੇ ਆਇਆ ਕਿ SBI ਦਾ ਪੁਰਾਣਾ ਨਾਮ ਕੀ ਸੀਗਾ, ਇੰਪੀਰੀਅਲ, ਜਾਂ ਇੰਪੀਰੀਅਲ ਬੈਂਕ ਦਾ ਅੱਜ ਨਾਮ ਕੀ ਹੈ, SBI, ਬਸ, ਠੀਕ ਹੈ। ਔਰ ਇੱਕ ਪਹਿਲਾ ਬੈਂਕ ਕਿਹੜਾ ਸੀਗਾ, ਬੈਂਕ ਆਫ ਇੰਡੀਆ 1770, ਆਪਾਂ ਉਹ ਯਾਦ ਰੱਖਣਾ, ਜਰਨਲ ਨੂੰ ਭੁੱਲ ਜਾਓ, ਠੀਕ ਹੈ, ਉਹ ਆਪਣੇ ਵਾਸਤੇ ਇੰਨਾ ਇੰਪੋਰਟੈਂਟ ਨਹੀਂ ਹੈ। ਔਰ ਪਹਿਲੇ ਇਹਦਾ ਹੈੱਡਕੁਆਰਟਰ ਕਿੱਥੇ ਸੀਗਾ, ਹਾਂਜੀ, ਕੈਲਕਟਾ। ਔਰ ਅੱਜ ਦੀ ਘੜੀ ਦੇ ਵਿੱਚ SBI ਦਾ ਕਿੱਥੇ ਹੈਗਾ, ਮੁੰਬਈ। ਬਸ ਨਾਮ ਚੇਂਜ ਹੋ ਗਿਆ ਤਾਂ ਸਮਝ ਲਓ, ਐਵੇਂ ਯਾਦ ਰੱਖ ਲਓ ਕਿ ਹੈੱਡਕੁਆਰਟਰ ਵੀ ਚੇਂਜ ਕਰਤਾ ਉਹਨਾਂ ਨੇ, ਠੀਕ ਹੈ। ਨੈਕਸਟ, ਉਹ ਕਹਿੰਦਾ ਫਸਟ ਸੈਕਰੇਟਰੀ ਜਨਰਲ ਆਫ UN। UN ਮਤਲਬ ਸੰਯੁਕਤ ਰਾਸ਼ਟਰ, ਹੈ ਨਾ, ਯੂਨਾਈਟਿਡ ਨੇਸ਼ਨ। UN ਉਹ ਕਦੋਂ ਬਣਿਆ ਸੀਗਾ, ਇੱਥੇ ਤਾਂ ਲਿਖਿਆ ਹੋਇਆ ਕਿ ਇਹਦਾ ਪਹਿਲਾ ਸੈਕਰੇਟਰੀ ਜਨਰਲ ਕੌਣ ਸੀਗਾ, ਦੱਸ ਸਕਦੇ ਹੋ, ਅਗਰ ਕਿਸੇ ਨੇ ਕਦੀ ਕੁਛ ਪੜ੍ਹਿਆ ਹੋਵੇ ਜਾਂ ਨਿਊਜ਼ ਸੁਣੀਆਂ ਹੋਣ ਜਾਂ ਕਦੀ ਇਤਿਹਾਸ ਪੜ੍ਹਿਆ ਹੋਵੇ ਆਪਣਾ, ਇਹ ਆਪਾਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ, ਮਤਲਬ ਮਾਡਰਨ ਹਿਸਟਰੀ ਦੇ ਵਿੱਚ ਪੜ੍ਹਦੇ ਹਾਂ। ਵਰਲਡ ਵਾਰ ਹੋਈ ਸੀ, ਉਸ ਤੋਂ ਬਾਅਦ ਬਣਿਆ ਸੀਗਾ, ਹਾਂਜੀ, ਸੈਕਿੰਡ ਵਰਲਡ ਵਾਰ ਹੋਈ ਸੀ ਰਾਜੇ 1939 ਤੋਂ ਲੈ ਕੇ 1945 ਤੱਕ, ਇਹ ਸੈਕਿੰਡ ਵਰਲਡ ਵਾਰ ਦਾ ਟਾਈਮ ਹੈ ਆਪਣਾ, ਠੀਕ ਹੈ, ਦੂਜੇ ਵਿਸ਼ਵ ਯੁੱਧ ਦਾ। ਤੇ ਜਦੋਂ ਦੂਜਾ ਵਿਸ਼ਵ ਯੁੱਧ ਖਤਮ ਹੋਇਆ, ਉਸ ਤੋਂ ਬਾਅਦ ਇਹ ਕਿਹਾ ਗਿਆ ਕਿ ਇਨ ਫਿਊਚਰ ਕੋਈ ਐਵੇਂ ਵਾਰ ਨਾ ਹੋਵੇ ਤਾਂ ਸ਼ਾਂਤੀ ਸਥਾਪਿਤ ਵਾਸਤੇ ਬਣਾਇਆ ਗਿਆ ਸੀਗਾ UN। ਕਦੋਂ ਬਣਾਇਆ ਗਿਆ ਸੀਗਾ, 24 ਅਕਤੂਬਰ 1945। ਇਹ ਯਾਦ ਰੱਖਿਓ, ਸੈਕਿੰਡ ਵਰਲਡ ਵਾਰ ਤੋਂ ਬਾਅਦ ਬਣਿਆ ਸੀਗਾ, ਦੂਜੇ ਵਿਸ਼ਵ ਯੁੱਧ ਤੋਂ ਬਾਅਦ ਬਣਾਇਆ ਗਿਆ ਸੀਗਾ, ਠੀਕ ਹੈ ਜੀ। ਦੂਜੇ ਵਿਸ਼ਵ ਯੁੱਧ ਤੋਂ ਬਾਅਦ ਬਣਿਆ ਸੀਗਾ UNO 24 ਅਕਤੂਬਰ 1945। ਤੇ 24 ਅਕਤੂਬਰ ਨੂੰ ਰਾਜੇ ਆਪਾਂ UN Day ਵੀ ਮਨਾਉਂਦੇ ਹਾਂ, UN Day ਵੀ ਮਨਾਉਂਦੇ ਹਾਂ 24 ਅਕਤੂਬਰ ਨੂੰ, ਕਿਉਂਕਿ 24 ਅਕਤੂਬਰ ਨੂੰ UN ਬਣਿਆ ਸੀਗਾ, ਠੀਕ ਹੈ। ਔਰ ਇਹਦੇ ਪਹਿਲੇ ਸੈਕਰੇਟਰੀ ਜਨਰਲ ਕਿਹਨੂੰ ਬਣਾਇਆ ਗਿਆ ਸੀਗਾ, ਵਿਹਲਾ ਬੰਦਾ ਸੀ ਚੱਕ ਕੇ ਉਹਨੂੰ UN ਦਾ ਸੈਕਰੇਟਰੀ ਜਨਰਲ ਬਣਾ ਤਾ, ਤ੍ਰਿਗਵੇਲੀ, ਠੀਕ ਹੈ ਜੀ। ਤ੍ਰਿਗਵੇਲੀ ਫਸਟ ਸੈਕਰੇਟਰੀ ਜਨਰਲ, ਪਹਿਲੇ ਸੈਕਰੇਟਰੀ ਜਨਰਲ ਬਣੇ ਸੀਗੇ UN ਦੇ ਸੰਯੁਕਤ ਰਾਸ਼ਟਰ ਦੇ। ਨੋਟ ਡਾਊਨ ਕਰ ਲਿਆ, ਚਲੀਏ ਅੱਗੇ।
ਓਕੇ ਕੁਐਸਚਨ ਦੱਸੋ, ਉਹ ਟ੍ਰਿਕ ਦੱਸ ਦਿਓ ਜਿਹੜੀ ਆਪਾਂ ਕੋਸਟਲ ਬਾਉਂਡਰੀ ਵਾਲੀ ਕੀਤੀ ਸੀਗੀ। ਹਾਂਜੀ ਗੁੱਡ ਮਾਰਨਿੰਗ, ਜੀਕੇ ਤਾਂ ਉਵੇਂ ਪੜ੍ਹਨੀ ਪਊ। ਠੀਕ ਹੈ ਜੀ, ਆਨਲਾਈਨ ਵਾਲੇ ਵੀ ਰਾਜੇ ਫਟਾਫਟ ਦੱਸ ਸਕਦੇ ਹੋ, ਦੱਸ ਦਿਓ ਨੌ ਅਕਸ਼ਰ ਹੀ ਲਿਖਣੇ ਆ ਤੁਸੀਂ। ਟ੍ਰਿਕ ਯਾਦ ਹੈ ਕੋਸਟਲ ਬਾਉਂਡਰੀ ਵਾਲੀ? ਸੰਸਾਰ ਦੇ ਵਿੱਚ ਸਭ ਤੋਂ ਵੱਡਾ ਕਿਹੜਾ ਹੈਗਾ ਸੀ ਕੰਟਰੀ ਜਿਹੜਾ ਕੋਸਟਲ ਬਾਉਂਡਰੀ ਸ਼ੇਅਰ ਕਰਦਾ ਸੀਗਾ ਤੱਟਵਰਤੀ ਰੇਖਾ? ਕੈਨੇਡਾ। ਠੀਕ ਹੈ ਜੀ ਰਾਜੇ, ਕਲੀਅਰ ਨਹੀਂ ਪੁੱਛਿਆ ਸੀਗਾ, ਮੈਂ ਤਾਂ ਇਹ ਪੁੱਛਿਆ ਸੀ ਟ੍ਰਿਕ ਦੱਸ ਦਿਓ। ਠੀਕ ਹੈ ਜੀ, ਠੀਕ ਹੈ। ਯੂਐਨ ਰਾਜੇ ਆਪਾਂ ਲਿਖ ਹੀ ਚੁੱਕੇ ਹਾਂ, 24 ਅਕਤੂਬਰ 1945 ਨੂੰ ਬਣਿਆ ਸੀਗਾ, ਔਰ ਇਹਦਾ ਹੈੱਡਕੁਆਰਟਰ ਵੀ ਰਾਜੇ ਲਿਖ ਲਓ ਕਿੱਥੇ ਹੈਗਾ, ਨਿਊਯਾਰਕ USA, ਯੂਨਾਈਟਿਡ ਸਟੇਟ ਅਮੈਰੀਕਾ, USA। ਔਰ ਐਟ ਪ੍ਰੈਜੈਂਟ ਦੇ ਸੈਕਰੇਟਰੀ ਜਨਰਲ ਵੀ ਲਿਖ ਲਿਓ ਐਂਟੋਨੀਓ ਗਟਰਸ, ਇਹ ਪੋਰਚੁਗੀਜ਼ ਹੈ ਪੁਰਤਗਾਲੀ ਹੈ। ਪੁਰਤਗਾਲੀ ਹੈ। ਵੇਲਾ ਬੰਦਾ ਸ਼ਰਾਬ ਪੀ ਕੇ ਗਟਰ ਦੇ ਵਿੱਚ ਗਿਰ ਗਿਆ, ਐਵੇਂ ਥੋੜਾ ਯਾਦ ਰੱਖ ਲਿਓ। ਠੀਕ ਹੈ, ਸ਼ਰਾਬ ਪੀ ਲਿਆ ਵੇਲਾ ਬੰਦਾ, ਹੁਣ ਕਰੇ ਕੀ, ਔਰ ਇੱਡਾ ਇੱਡਾ ਗਟਰ ਦੇ ਵਿੱਚ ਗਿਰ ਗਿਆ। ਪਹਿਲੇ ਵੇਲਾ ਹੋਏਗਾ ਤਾਂ ਹੀ ਸ਼ਰਾਬ ਪੀਵੇਗਾ ਨਾ, ਫਿਰ ਗਟਰ ਚ ਗਿਰੇਗਾ ਕਿ ਗਟਰ ਚ ਗਿਰ ਕੇ ਸ਼ਰਾਬ ਪੀਵੇਗਾ? ਪਹਿਲੇ ਵੇਲਾ ਸ਼ਰਾਬ, ਫਿਰ ਗਟਰ ਨਾ, ਤਾਂ ਐਵੇਂ ਯਾਦ ਰੱਖਿਓ, ਪਹਿਲਾਂ ਤ੍ਰਿਗ ਵੇਲੀ ਤੇ ਐਟ ਪ੍ਰੈਜੈਂਟ ਗਟਰ ਤੋਂ ਯਾਦ ਰੱਖ ਲਿਓ ਬਸ। ਠੀਕ ਹੈ, ਚਲੀਏ ਅੱਗੇ ਰਾਜੇ। ਜੀਕੇ ਨੂੰ ਜਿੰਨਾ ਆਪਣੀ ਨੋਰਮਲ ਲਾਈਫ ਨਾਲ ਕੰਪੈਰੀਜ਼ਨ ਕਰਕੇ ਪੜ੍ਹੋਗੇ, ਐਵੇਂ ਟ੍ਰਿਕਸ ਟ੍ਰਿਕਸ ਬਣਾ ਕੇ ਯਾਦ ਕਰੋਗੇ ਤਾਂ ਯਾਦ ਰਹਿ ਜੂਗੀ, ਐਵੇਂ ਨਹੀਂ ਯਾਦ ਰਹਿਣੀ। ਠੀਕ ਹੈ, ਅਗਰ ਤੁਹਾਡੀ ਤੁਸੀਂ ਖੁਦ ਵੀ ਕੁਝ ਪੜ੍ਹ ਰਹੇ ਹੋ ਤਾਂ ਉਹਨੂੰ ਥੋੜ੍ਹਾ ਕੋਰੀਲੇਟ ਕਰਕੇ ਪੜ੍ਹੀਓ ਤਾਂ ਯਾਦ ਰਹੂਗੀ, ਐਵੇਂ ਫਨੀ ਫਨੀ ਦੇ ਵਿੱਚ ਹੀ ਆਪਾਂ ਨੂੰ ਯਾਦ ਰਹਿ ਜਾਣਾ ਹੈ ਨਾ। ਪਹਿਲਾਂ ਕੀ ਸੀ, ਵਿਹਲਾ ਹੈ ਨਾ, ਤੇ ਲਾਸਟ ਹੁਣ ਵਾਲਾ ਗਟਰ। ਰਾਜੇ ਇਹ ਥੋੜਾ ਤੁਹਾਡਾ ਇੱਕ ਹੋਰ ਦੇਖੋ, ਆਪਾਂ ਜੋਗ੍ਰਾਫੀ ਦੇ ਪੋਰਸ਼ਨ ਚੱਕਿਆ, ਨੈਸ਼ਨਲ ਪਾਰਕ। ਅੱਜ ਦੀ ਘੜੀ ਦੇ ਵਿੱਚ ਨੈਸ਼ਨਲ ਪਾਰਕ ਕਿੰਨੇ ਨੇ? 106। ਪਹਿਲਾ ਨੈਸ਼ਨਲ ਪਾਰਕ, ਹਾਂਜੀ ਰਾਜੇ, ਪਹਿਲਾ ਨੈਸ਼ਨਲ ਪਾਰਕ ਬਣਿਆ ਸੀਗਾ 1936 ਦੇ ਵਿੱਚ। ਠੀਕ ਹੈ, ਭਾਰਤ ਦੇ ਵਿੱਚ ਪਹਿਲਾ ਰਾਸ਼ਟਰੀ ਉਦਾਨ ਕਦੋਂ ਬਣਾਇਆ ਗਿਆ ਸੀਗਾ? 1936, ਤੇ ਇਹਦਾ ਨਾਮ ਉਸ ਟਾਈਮ ਤੇ ਕੀ ਰੱਖਿਆ ਗਿਆ ਸੀਗਾ? ਹੈਲੇਜ਼ ਨੈਸ਼ਨਲ ਪਾਰਕ, ਹੈਲੇਜ਼ ਨੈਸ਼ਨਲ ਪਾਰਕ। ਉਸ ਤੋਂ ਬਾਅਦ 20 ਸਾਲਾਂ ਬਾਅਦ, ਮਤਲਬ 1956 ਦੇ ਵਿੱਚ ਇਹਦਾ ਨਾਮ ਬਦਲ ਕਰਕੇ ਕੀ ਰੱਖ ਦਿੱਤਾ ਗਿਆ? ਜਿਮ ਕਾਰਬਿਟ ਨੈਸ਼ਨਲ ਪਾਰਕ। ਇੰਡੀਆ ਵਾਲੇ ਵਿਹਲੇ ਨੀ, ਨਾਮ ਹੀ ਚੇਂਜ ਕਰਦੇ ਰਹਿੰਦੇ ਆ, ਆਪਣੇ ਵਾਸਤੇ ਕੁਐਸਚਨ ਵਧਾ ਦਿੰਦੇ ਆ, ਹਨਾ। ਤਾਂ ਹੁਣ ਪਿਛਲੇ ਸਾਲ ਇਹਦਾ ਨਾਮ ਚੇਂਜ, ਮਤਲਬ 2021 ਦੇ ਵਿੱਚ ਇਹਦਾ ਨਾਮ ਬਦਲ ਕਰਕੇ ਫਿਰ ਕੀ ਰੱਖ ਦਿੱਤਾ ਗਿਆ? ਰਾਮ ਗੰਗਾ ਨੈਸ਼ਨਲ ਪਾਰਕ। ਅੱਗੇ ਕੁਐਸਚਨ ਇਹ ਆਉਂਦਾ ਹੁੰਦਾ ਸੀਗਾ ਕਿ ਜਿਮ ਕਾਰਬਿਟ ਨੈਸ਼ਨਲ ਪਾਰਕ ਦਾ ਪੁਰਾਣਾ ਨਾਂ ਕੀ ਹੈ, ਹੁਣ ਆਏਗਾ ਨਵਾਂ ਨਾਮ ਕੀ ਹੈ, ਹੈ ਨਾ। ਤਾਂ ਕੁਐਸਚਨ ਚੇਂਜ ਹੋ ਗਿਆ। ਇਹ ਐਵੇਂ ਵੀ ਪੁੱਛ ਸਕਦਾ ਕਿ ਰਾਮ ਗੰਗਾ ਦਾ ਪੁਰਾਣਾ ਨਾਮ ਕੀ ਹੈ, ਪਤਾ ਨੀ ਉਹ ਪੇਪਰ ਜਿਮ ਕਾਰਬਿਟ ਦਿੰਦਾ ਹੈ ਕਿ ਹੈਲਿਸ ਦਿੰਦਾ ਹੈ। ਤਾਂ ਆਪਾਂ ਅਗਰ ਤੁਸੀਂ ਈਅਰ ਭੁੱਲ ਵੀ ਜਾਓ ਕੋਈ ਦਿੱਕਤ ਨਹੀਂ ਹੈ, ਠੀਕ ਹੈ, ਸਾਲ ਯਾਦ ਰਹਿਣ ਨਾ ਰਹਿਣ ਕੋਈ ਪ੍ਰੋਬਲਮ ਨਹੀਂ ਹੈ, ਨਾਮ ਯਾਦ ਰੱਖਿਆ ਜੀ। ਠੀਕ ਹੈ ਜੀ, ਪਹਿਲੇ ਕੀ ਸੀਗਾ? ਹੈਲਿਸ, ਫਿਰ ਜਿਮ ਕਾਰਬਿਟ, ਫਿਰ ਹੁਣ ਕੀ ਰੱਖਤਾ? ਰਾਮ ਗੰਗਾ। ਔਰ ਇਹ ਪਾਰਕ ਹੈਗਾ ਕਿੱਥੇ ਹੈ? ਉੱਤਰਾਖੰਡ ਦੇ ਵਿੱਚ। ਇਹ ਪਾਰਕ ਹੈਗਾ ਕਿੱਥੇ ਹੈ? ਉੱਤਰਾਖੰਡ ਦੇ ਵਿੱਚ। ਠੀਕ ਹੈ ਜੀ, ਨੈਕਸਟ ਥੋੜਾ ਜਿਹਾ ਹੋਰ ਪੜ੍ਹਦੇ ਹਾਂ ਨੈਸ਼ਨਲ ਪਾਰਕ ਬਾਰੇ। ਹਾਈਐਸਟ ਨੈਸ਼ਨਲ ਪਾਰਕ, ਭਾਰਤ ਦਾ ਸਭ ਤੋਂ ਉੱਚਾ ਰਾਸ਼ਟਰੀ ਉਦਾਨ, ਸਭ ਤੋਂ ਬਿਗੈਸਟ ਜਾਂ ਸਭ ਤੋਂ ਵੱਡਾ, ਕੁਛ ਵੀ ਪੁੱਛ ਲਿਆ ਆਂਸਰ ਕੀ ਆਏਗਾ? ਹੈਮੀਜ਼ ਨੈਸ਼ਨਲ ਪਾਰਕ।
ਠੀਕ ਹੈ, ਹੈਮੇਜ਼ ਨੈਸ਼ਨਲ ਪਾਰਕ, ਇਹ ਅੱਜ ਦੀ ਘੜੀ ਦੇ ਵਿੱਚ ਕਿੱਥੇ ਹੈਗਾ? ਲਦਾਖ ਦੇ ਵਿੱਚ। 2019 ਤੋਂ ਬਾਅਦ ਦੀ ਗੱਲ ਕਰ ਰਹੀ ਹਾਂ, ਅੱਜ ਦੀ ਘੜੀ ਦੇ ਵਿੱਚ ਕਿੱਥੇ ਹੈਗਾ? ਲਦਾਖ। ਅਗਰ ਮੈਂ 2019 ਤੋਂ ਪਹਿਲਾਂ ਦੀ ਗੱਲ ਕਰਾਂ ਤਾਂ ਉਦੋਂ ਕਿੱਥੇ ਹੈਗਾ ਸੀਗਾ? ਜੰਮੂ ਕਸ਼ਮੀਰ। ਕਿਉਂਕਿ ਆਪਾਂ ਨੂੰ ਪਤਾ ਕਿ 2019 ਦੇ ਵਿੱਚ ਕੀ ਹੋਇਆ ਸੀ, ਅਕਤੂਬਰ 2019 ਨੂੰ, ਹਾਂ, ਜੰਮੂ ਕਸ਼ਮੀਰ ਸਟੇਟ ਤੋਂ ਦੋ ਯੂਟੀਜ ਬਾਈਫਰਗੇਟ ਕਰ ਦਿੱਤੀਆਂ ਗਈਆਂ ਸੀਗੀਆਂ। ਇੱਕ ਜੰਮੂ ਕਸ਼ਮੀਰ ਯੂਟੀ ਬਣ ਗਈ, ਇੱਕ ਲਦਾਖ ਬਣ ਗਈ, ਹੈ ਨਾ। ਅੱਜ ਦੀ ਘੜੀ ਦੇ ਵਿੱਚ ਤਾਂ ਇਹ ਲਦਾਖ ਦੇ ਵਿੱਚ ਹੈ, ਬਟ ਪਹਿਲਾਂ ਕਿੱਥੇ ਆਉਂਦਾ ਸੀ? ਤੁਸੀਂ ਬ੍ਰੈਕਟ ਦੇ ਵਿੱਚ ਜੰਮੂ ਕਸ਼ਮੀਰ ਵੀ ਪਾ ਲਿਓ। ਹੋ ਸਕਦਾ 2019 ਤੋਂ ਪਹਿਲਾਂ ਕੋਈ ਪੁਰਾਣਾ ਪੇਪਰ ਚੱਕ ਲਓ ਤਾਂ ਲਦਾਖ ਨਹੀਂ ਮਿਲੂਗਾ, ਜੰਮੂ ਕਸ਼ਮੀਰ ਮਿਲੇਗਾ। ਠੀਕ ਹੈ, ਰੀਜ਼ਨ ਤੁਹਾਨੂੰ ਪਤਾ ਹੀ ਹੈ ਕੀ ਹੈ, ਹੈ ਨਾ। ਨੈਕਸਟ, ਓਨਲੀ ਫਲੋਟਿੰਗ ਨੈਸ਼ਨਲ ਪਾਰਕ ਇਨ ਦਾ ਵਰਲਡ, ਸੰਸਾਰ ਦਾ ਤੈਰਦਾ ਹੋਇਆ ਰਾਸ਼ਟਰੀ ਉਦਾਨ ਕਿਹੜਾ ਹੈਗਾ? ਅਸੀਂ ਲੱਗਦਾ ਜਿਵੇਂ ਤੈਰਦਾ ਪਿਆ, ਠੀਕ ਹੈ, ਔਰ ਇਹਦਾ ਨਾਮ ਕੀ ਹੈ? ਕੈਬੁਲ ਲੈਮਜਾਓ ਨੈਸ਼ਨਲ ਪਾਰਕ। ਕੈਬੁਲ ਲੈਮਜਾਓ ਨੈਸ਼ਨਲ ਪਾਰਕ ਰਾਜੇ, ਇਹ ਨਾ ਇੱਕ ਝੀਲ ਦੇ ਉੱਪਰ ਬਣਿਆ ਹੋਇਆ, ਤਾਂ ਐਵੇਂ ਲੱਗਦਾ ਪਿਆ ਜਿਵੇਂ ਤੈਰਦਾ ਹੈ। ਕਿਹੜੀ ਝੀਲ ਹੈ? ਲੋਕਟਕ ਲੇਕ। ਔਰ ਯਾਦ ਰੱਖਿਓ, ਇਹ ਸੰਸਾਰ ਦਾ, ਇੰਡੀਆ ਦਾ ਨਹੀਂ, ਠੀਕ ਹੈ। ਔਰ ਕਿਹੜੇ ਸ਼ਹਿਰ ਦੇ ਵਿੱਚ ਪੈਂਦਾ, ਕਿਹੜੀ ਸਟੇਟ ਦੇ ਵਿੱਚ ਹੈ? ਤਾਂ ਮਨੀਪੁਰ। ਉਹ ਕਹਿੰਦਾ ਮਨੀ ਨੂੰ ਤਾਂ ਲੋਕ ਲੱਗਿਆ ਹੋਇਆ, ਕੀ ਲੈਣ ਚੱਲਿਆ ਹੁਣ? ਕੈਬੁਲ ਲੈਮ ਜਾਓ, ਠੀਕ ਹੈ, ਕੀ ਲੱਭਣ ਚੱਲਿਆ? ਮਨੀ ਨੂੰ ਤਾਂ ਲੋਕ ਲੱਗਿਆ ਹੋਇਆ, ਠੀਕ ਹੈ ਜੀ। ਓਨਲੀ ਫਲੋਟਿੰਗ ਮਤਲਬ ਕੀ ਹੈ? ਸੰਸਾਰ ਦਾ ਤੈਰਦਾ ਹੋਇਆ ਰਾਸ਼ਟਰੀ ਉਦਾਨ ਕਿਹੜਾ ਹੈਗਾ ਸੀ? ਕੈਬੁਲ ਲੈਮ ਜਾਓ, ਔਰ ਕਿੱਥੇ ਹੈਗਾ? ਲੋਕਟਕ ਲੇਕ, ਮਨੀਪੁਰ। ਨੈਕਸਟ, ਸਭ ਤੋਂ ਛੋਟਾ ਇੱਥੇ ਰਾਜੇ ਸਮੋਲੈਸਟ ਲਿਖ ਲਿਓ, ਸਭ ਤੋਂ ਛੋਟਾ ਰਾਸ਼ਟਰੀ ਉਦਾਨ ਕਿਹੜਾ ਹੈਗਾ? ਤਾਂ ਉਹ ਕੀ ਹੈ? ਸਾਊਥ ਬਟਨ ਨੈਸ਼ਨਲ ਪਾਰਕ, ਔਰ ਇਹ ਕਿੱਥੇ ਹੈਗਾ? ਅੰਡਮਾਨ ਨਿਕੋਬਾਰ। ਰਾਜੇ ਬਟਨ ਛੋਟੇ ਛੋਟੇ ਹੁੰਦੇ ਨੇ ਨਾ, ਸ਼ਰਟ ਤੇ ਲੱਗੇ, ਕੁੜਤਾ ਤੇ ਲੱਗੇ ਹੋਏ, ਹੈ ਨਾ, ਤਾਂ ਉੱਥੋਂ ਯਾਦ ਰੱਖਿਓ ਬਟਨ ਆ ਗਿਆ ਛੋਟਾ ਹੈ, ਔਰ ਕਿੱਥੇ ਹੈਗਾ? ਅੰਡਮਾਨ ਨਿਕੋਬਾਰ ਦੇ ਵਿੱਚ। ਯਾਦ ਰਹਿ ਜਾਏਗਾ ਛੋਟਾ ਬਟਨ? ਓਕੇ, ਠੀਕ ਹੈ ਜੀ। ਅਗਰ ਤੁਹਾਨੂੰ ਪੁੱਛਿਆ ਜਾਵੇ ਇਹੋ ਜੀ ਕਿਹੜੀ ਸਟੇਟ ਹੈ ਜਿੱਥੇ ਸਭ ਤੋਂ ਜ਼ਿਆਦਾ ਅੱਜ ਦੀ ਘੜੀ ਦੇ ਵਿੱਚ ਨੈਸ਼ਨਲ ਪਾਰਕ ਹੈਗੇ ਹੈ, ਤਾਂ ਐਮਪੀ ਦੇ ਵਿੱਚ ਹੈਗੇ ਨੇ, ਮੱਧ ਪ੍ਰਦੇਸ਼ ਦੇ ਵਿੱਚ ਹੈਗੇ ਨੇ 11, ਠੀਕ ਹੈ, ਸਭ ਤੋਂ ਜ਼ਿਆਦਾ ਸਟੇਟ ਇਹਨੂੰ ਆਪਾਂ। ਅਗਰ ਤੁਹਾਨੂੰ ਪੁੱਛਿਆ ਜਾਵੇ ਸਭ ਤੋਂ ਜ਼ਿਆਦਾ ਫੋਰੈਸਟ ਏਰੀਆ ਕਿੰਦਾ ਹੈਗਾ, ਤਾਂ ਇਹਦਾ ਹੀ ਹੈ, ਐਮਪੀ ਦਾ ਹੀ ਹੈ। ਸਭ ਤੋਂ ਜ਼ਿਆਦਾ ਟਾਈਗਰ ਰਿਜ਼ਰਵ ਕਿੱਥੇ ਨੇ? ਇੱਥੇ ਹੀ ਨੇ, ਇਹਨੂੰ ਟਾਈਗਰ ਸਟੇਟ ਵੀ ਕਿਹਾ ਜਾਂਦਾ। ਟਾਈਗਰ ਸਟੇਟ ਵੀ ਇਹਨੂੰ ਹੀ ਕਿਹਾ ਜਾਂਦਾ, ਮੱਧ ਪ੍ਰਦੇਸ਼ ਨੂੰ ਹੀ, ਕਿਉਂਕਿ ਟਾਈਗਰ ਰਿਜ਼ਰਵ ਸਭ ਤੋਂ ਜ਼ਿਆਦਾ ਇੱਥੇ ਹੀ ਨੇ, ਠੀਕ ਹੈ। ਦੂਜੇ ਨੰਬਰ ਤੇ ਕਿਹੜਾ ਹੈਗਾ? ਦੂਜੇ ਨੰਬਰ ਤੇ ਰਾਜੇ ਅੰਡਮਾਨ ਨਿਕੋਬਾਰ, ਆਪਾਂ ਨੂੰ ਪਤਾ ਯੂਟੀ ਆ ਗਈ ਹੈ, ਹੈ ਨਾ, ਕੇਂਦਰ ਸ਼ਾਸਿਤ ਪ੍ਰਦੇਸ਼ ਹੈ। ਕਿੰਨੇ ਹੈਗੇ ਨੇ? 9। ਤੇ ਹੁਣ ਰੀਸੈਂਟ ਕੀ ਹੋਇਆ ਰਾਜੇ? ਅਸਮ ਦੇ ਵਿੱਚ ਨਾ ਪਹਿਲੇ 5 ਸੀਗੇ, ਹੁਣ 2 ਹੋਰ ਵਧਾ ਦਿੱਤੇ ਗਏ ਪਿਛਲੇ ਸਾਲ, ਤਾਂ ਟੋਟਲ 7 ਹੋ ਗਏ, ਤਾਂ ਦੂਜੇ ਨੰਬਰ ਤੇ ਅਸਮ, ਠੀਕ ਹੈ, ਦੂਜੇ ਨੰਬਰ ਤੇ। ਤਾਂ ਆਪਾਂ ਸਭ ਕੁਝ ਹੀ ਲਿਖ ਲਿਆ, ਹਾਂ, ਬਸ ਹੁਣ ਆ ਰਹਿ ਗਿਆ ਕਿ ਜਿਹੜੇ ਅਸਮ ਦੇ ਵਿੱਚ 2 ਐਡ ਹੋਏ ਨੇ ਉਹ ਕਿਹੜੇ, ਉਹ ਆਪਾਂ ਦੇਖ ਲੈਣੇ ਆ। ਅਦਰਵਾਈਜ਼ ਆਪਾਂ ਨੈਸ਼ਨਲ ਪਾਰਕ ਦਾ ਆਲਮੋਸਟ ਸਭ ਕੁਝ ਕਰ ਲਿਆ, ਹੈ ਨਾ, ਜਿੰਨਾ ਕੋ ਆਪਣੇ ਪੇਪਰ ਵਾਸਤੇ ਰੈਲਵੈਂਟ ਸੀਗਾ। ਟੋਟਲ ਕਿੰਨੇ ਨੈਸ਼ਨਲ ਪਾਰਕ ਹੈਗੇ ਆ? 106। ਪਹਿਲਾਂ ਕਿਹੜਾ ਹੈਗਾ? ਹੈਲੇਸ ਕਦੋਂ ਬਣਿਆ ਸੀਗਾ? 1936, 1956 ਦੇ ਵਿੱਚ ਇਹਦਾ ਨਾਮ ਬਦਲ ਕਰਕੇ ਕੀ ਰੱਖ ਦਿੱਤਾ ਗਿਆ? ਜਿਮ ਕਾਰਬੇਟ। ਫਿਰ 2021 ਦੇ ਵਿੱਚ ਰਾਮ ਗੰਗਾ। ਹਾਂਜੀ ਰਾਜੀ, ਰਿਕਾਰਡਿਡ ਵੀਡੀਓ ਮਿਲੇਗੀ ਇਹਦੀ, ਜਯੋਤੀ ਜੀ। ਔਰ ਇਹ ਕਿੱਥੇ ਹੈਗਾ ਹੈਲੇਸ ਨੈਸ਼ਨਲ ਪਾਰਕ?
उत्तराखंड, ठीक है। हाईएस्ट बिगेस्ट या लार्जेस्ट पूछ ले, हैमीज किथे गए, लद्दाख, अगर लद्दाख ऑप्शन दे विच नहीं है तो जम्मू कश्मीर। ओनली फ्लोटिंग नेशनल पार्क इन द वर्ल्ड, संसार दा, कैबू लैम जाओ केड़ी लेक दे उपर बनया होया, केड़ी झील दे उपर बनया होया, लोकटक, और केड़े स्टेट दे विच है, मणिपुर। सब तो छोटा कड़ा है, कोई गल नहीं राजे, हुने ज्वाइन करे तुसे, आज दा लेक्चर हो चुके, तुसे रिकॉर्डेड देख लियो, कोई डाउट होवे तो कल पूछ लियो। हाँ जी राजे, हाँ बटन तो याद रख लियो, किथे गा सी, अंडमान निकोबार। केड़ी स्टेट है जिथे सब तो ज्यादा टाइगर रिजर्व भी है, नेशनल पार्क भी है, टाइगर स्टेट भी किया जाता है, फॉरेस्ट एरिया भी सब तो ज्यादा है, मध्य प्रदेश, और दूसरे नंबर ते अंडमान निकोबार, तीसरे नंबर ते असम। असम दे विच पहले किन्ने सीगे, पांच, ठीक है। तो राजे आ ट्रिक लिखो तो आप सारे ही असम दे कर लैने, जिहड़ी जिहड़ी अंडरलाइन कही जावांगी वो अपने नैशनल पार्क ने, ठीक है। माना ना मेरी, असम मतलब असम स्टेट दी गल कर रहे हैं, ठीक है। माना ना मेरी असम का काजी, करवा दी शादी मेरी, औरंग शेख की जगह मोना ताई से। माना ना मेरी असम का काजी, करवा दी शादी मेरी, चाहे ना ही लिखो अपनी कढ़ाई है, औरंग शेख की जगह है मोना ताई से, ठीक है। ताई का नाम की है मोना। तो वेखो राजे अपने सत्त हो जाएंगे, एक दो तीन चार पांच छे ते सत्त, असम मतलब असम स्टेट दे विच ने सारे नेशनल पार्क्स, ठीक है। माना ना मेरी असम का काजी, करवा दी शादी किन्ने नाल करवाई है, औरंग शेख नाल करवानी सी, करवा किन्ने नाल दित्ती, मोना ताई, ए थोड़ी नाल चिट्री कैड करती पहले नहीं तक किसी की, क्योंकि हुण पांच तो सात होए है। चलिए अगे लिख ली ट्रिक, ऑनलाइन वाले जिहड़े राजे हुण आए हो प्लीज कमेंट करके दसो फटाफट ट्रिक लिख ली, तो अगे चलिए। माना तो की है, मानस नेशनल पार्क, ठीक है। माना तो की है, मानस नेशनल पार्क, ना मेरी तो यही है, ना मेरी नेशनल पार्क, ओके रमन जी, प्रदीप जी, ठीक है जी। मोस्ट मोस्ट इंपॉर्टेंट नेशनल पार्क जोड़ा बहुत बार पूछा गया है, काजी तो की है, काजीरंगा नेशनल पार्क क्यों पूछा जाता है राजे, क्यों, क्योंकि इत्थे पाए जाते हैं एक सिंह वाले गैंडे, वन होन राइनोसोर्स, संसार का दो तिहाई भाग इत्थे पाया जाता है वन होन राइनोसोर्स का, मतलब अपनी इंडिया के काजीरंगा नेशनल पार्क दे विच तां फेमस है, ठीक है। एक सिंह वाला गैंडा दो तिहाई मिलता है संसार का, इतने एक तिहाई रह गया बाकी पूरे संसार दे विच, ठीक है। और माना ना मेरी असम का काजी, करवा दी शादी किन्ने नाल, और राजे इतने भी एक क्वेश्चन नोट डाउन कर लियो, पहले इतने इनका नाम की सीगा, राजीव गांधी औरंगा नेशनल पार्क, पिछले साल दिसंबर दे विच इनका नाम बदल करके की रख दिता गया, जिहड़ी आपां ट्रिक बनाई है ओही है, औरंग नेशनल पार्क रख दिता गया, ठीक है। राजीव गांधी औरंगा नेशनल पार्क का नाम पिछले साल चेंज करके की रख दिता गया है, औरंग नेशनल पार्क, औरंग नेशनल पार्क। हाँ जी आईफोन जी, काजीरंगा नेशनल पार्क हैगा, हले भी हैगा। ते शेख तो की है, दिबड़ू शेखवा नेशनल पार्क, ए पहले एलीफेंट रिजर्व सीगा, हुण इहनू मतलब उस तो बाद नेशनल पार्क बनिया, ये आपां बाद च हिस्ट्री पढ़ांगे, तुसीं जस्ट लिख लो।
ਜਿਹੜੇ ਹੁਣ ਦੋ ਐਡ ਹੋਏ ਨੇ ਆਪਣੇ ਵਾਸਤੇ ਉਹ ਜ਼ਿਆਦਾ ਇੰਪੋਰਟੈਂਟ ਹੈ ਮੋਨਾ ਤਾਈ ਮੈਂ ਕਿਹਾ ਸੀ ਨਾ ਬਾਅਦ ਹੁਣ ਟ੍ਰਿਕ ਬਣਾਈਏ ਮੋਨਾ ਤੋਂ ਕੀ ਗਏ ਰਾਏ ਮੋਨਾ ਨੈਸ਼ਨਲ ਪਾਰਕ ਤੇ ਤਾਈ ਤੋਂ ਦਿਹੰਗ ਪਟਕਾਈ ਨੈਸ਼ਨਲ ਪਾਰਕ ਤਾਈ ਨਾਲ ਵਿਆਹ ਕਰਵਾਵਾਂਗੇ ਤੇ ਉਹਨੇ ਪਟਕਾ ਪਟਕਾ ਕੇ ਮਾਰਨਾ ਹੀ ਹੈਨਾ ਤਾਂ ਇਹ ਰਾਜੇ ਤਿੰਨੋਂ ਇਹ ਦੋਨੋਂ 2021 ਦੇ ਵਿੱਚ ਹੀ ਬਣੇ ਔਰ ਤੀਜੀ ਚੀਜ਼ ਆਪਣੇ ਵਾਸਤੇ 21 ਦੇ ਵਿੱਚ ਕੀ ਗੱਲ ਹੋਈ ਰਾਜੀਵ ਗਾਂਧੀ ਔਰੰਗਾ ਨੈਸ਼ਨਲ ਪਾਰਕ ਦਾ ਨਾਮ ਬਦਲ ਕਰਕੇ ਔਰੰਗਾ ਰੱਖ ਦਿੱਤਾ ਗਿਆ ਠੀਕ ਹੈ ਇਹ ਤਿੰਨੋਂ ਚੀਜ਼ਾਂ ਪਿਛਲੇ ਸਾਲ ਹੋਈਆਂ ਨੇ ਮਤਲਬ 2021 ਦੇ ਵਿੱਚ ਹੀ ਹੋਈਆਂ ਨੇ ਤਾਂ ਤਿੰਨ ਨੈਸ਼ਨਲ ਪਾਰਕ ਤਾਂ ਆਪਾਂ ਪੜ੍ਹਨੇ ਹੀ ਪੜ੍ਹਨੇ ਹੈ ਚੌਥਾ ਆਪਣੇ ਵਾਸਤੇ ਆਹ ਵੀ ਮੋਸਟ ਇੰਪੋਰਟੈਂਟ ਹੈ ਕਾਜ਼ੀਰੰਗਾ ਔਰ ਮਾਨਸ ਵੀ ਪੁੱਛ ਹੀ ਲੈਂਦੇ ਹੈ ਬਾਕੀ ਨਾ ਮੇਰੀ ਔਰ ਸ਼ੇਖ ਬਾਈ ਥੋੜਾ ਘੱਟ ਪੁੱਛਦੇ ਆ ਠੀਕ ਹੈ ਸੁਰੇਸ਼ ਰਾਣੀ ਜੀ ਕਿੰਦਾ ਸਕਰੀਨਸ਼ਾਟ ਲੈਣਾ ਹੈ ਮਤਲਬ ਕਿਹੜੀ ਸਲਾਈਡ ਦਾ ਇਸ ਤੋਂ ਪਿਛਲੀ ਵਾਲੀ ਦਾ ਕਿ ਉਸ ਤੋਂ ਪਿਛਲੀ ਵਾਲੀ ਦਾ ਥੋੜਾ ਕਮੈਂਟ ਕਰਕੇ ਦੱਸ ਦੋ ਹੋ ਗਿਆ ਰਾਜੇ ਇੱਥੋਂ ਤੱਕ ਠੀਕ ਹੈ ਜੀ अच्छा पिछले वाली का भी लड़ा है हाँ जी राजी फटाफट सुरेश रानी जी ले लो फिर आप आगे चलिए हो गया सुरेश रानी जी तो प्लीज कमेंट करो ओके ठीक है राजी ਆ ਦੇਖੋ ਰਾਜੇ ਰਾਜੀਵ ਗਾਂਧੀ ਔਰੰਗ ਨੈਸ਼ਨਲ ਪਾਰਕ ਸੀਗਾ ਔਰ ਉੱਥੋਂ ਦੇ ਜਿਹੜੇ ਆਪਣੇ ਗਵਰਨਰ ਸੀਗੇ ਸੋਰੀ ਸੀਐਮ ਸੀਗੇ ਹਿਮਾਂਤਾ ਬਿਸਵਾ ਸਰਮਾ ਉਹਨਾਂ ਨੇ ਅਨਾਊਂਸ ਕੀਤਾ ਸੀਗਾ ਕਿ ਇਹਦਾ ਨਾਮ ਬਦਲ ਕਰ ਦਿੱਤਾ ਹੈ ਹੁਣ ਆਪਾਂ ਕੀ ਰੱਖ ਦਿੱਤਾ ਗਿਆ ਔਰੰਗ ਨੈਸ਼ਨਲ ਪਾਰਕ ਰੱਖ ਦਿੱਤਾ ਠੀਕ ਹੈ ਔਰ ਇਹ ਦੇਖੋ ਰਾਜੇ ਆਪਣਾ ਛੇਵਾਂ ਬਣਿਆ ਸੀਗਾ ਨੈਸ਼ਨਲ ਪਾਰਕ ਦੈਟ ਇਜ਼ ਰਾਏ ਮੋਨਾ ਨੈਸ਼ਨਲ ਪਾਰਕ ਔਰ ਸੱਤਵਾਂ ਦਿਹੰਗ ਪਟਕਾਈ ਠੀਕ ਹੈ ਜੀ ਤਾਂ ਇੱਥੋਂ ਤੱਕ ਕੀ ਕਰਦੇ ਹਾਂ ਸਭ ਨੂੰ ਕਲੀਅਰ ਹੋ ਗਿਆ ਜੋ ਜੋ ਆਪਾਂ ਪੜ੍ਹਿਆ ਸੀਗਾ ਪੜ੍ਹ ਕੇ ਆਈਓ ਕੱਲ ਆਪਾਂ ਇਹਦੀ ਪਹਿਲੇ ਰਿਵੀਜ਼ਨ ਕਰਾਂਗੇ ਮੈਂ ਇੱਕ ਇੱਕ ਪਰਸਨ ਤੋਂ ਕੁਐਸਚਨ ਪੁੱਛਾਂਗੀ ਮੈਨੂੰ ਪਤਾ ਹੈ ਕਿਹੜਾ ਕਦੋਂ ਆਇਆ ਸੀਗਾ ਕਿਹੜੇ ਨਹੀਂ ਆਏ ਸੀਗੇ ਤਾਂ ਡੋਂਟ ਵਰੀ ਤੁਸੀਂ ਸੁਣ ਲਿਓ ਠੀਕ ਹੈ ਔਰ ਫਿਰ ਆਪਾਂ ਅੱਗੇ ਫਰਦਰ ਆਈ ਥਿੰਕ ਕੱਲ ਆਪਾਂ ਮਾਡਰਨ ਹਿਸਟਰੀ ਸ਼ੁਰੂ ਕਰਾਂਗੇ ਬਟ ਤੁਹਾਡੇ ਕੋਲ ਸੁਣਾਂਗੀ ਮੈਂ ਉਸ ਤੋਂ ਬਾਅਦ ਅੱਗੇ ਚੱਲਾਂਗੀ ਸਮਝ ਲੱਗ ਗਈ ਸਭ ਨੂੰ ਔਨਲਾਈਨ ਵਾਲੇ ਵੀ ਰਾਜੇ ਕਮੈਂਟ ਕਰਕੇ ਦੱਸ ਦੋ ਜਿਹੜੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਨਾਲ ਸੀਗੇ ਸਭ ਕੁਝ ਕਲੀਅਰ ਹੋ ਗਿਆ ਤਾਂ ਅੱਗੇ ਚਲੀਏ ਓਕੇ ਠੀਕ ਹੈ ਰਾਜੇ ਥੈਂਕ ਯੂ ਸੋ ਮਚ ਬਾਕੀ ਆਪਾਂ ਕੱਲ ਕੰਟੀਨਿਊ ਕਰਾਂਗੇ